ਪੰਜਾਬੀਆਂ ਦੀ ਹੈ ਵੱਖਰੀ ਸ਼ਾਨ ਆਪਣੀ ਬੋਲੀ ਆਪਣੀ ਪਹਿਚਾਨ चीचो चीच कनेरियां कुछ तेरियां कुछ मेरियां। सत श्री अकाल प्यारे दर्शकों, जी आयां नूं स्वागत है तुहाडा तुहाडे प्रोग्राम कुछ तेरियां कुछ मेरियां च। सो दिन बुधवार गल करांगे अज विषय ते। भाई विषय तो मैनूं लगता है तुहानूं सारिआं नूं विशा इस वार दा सरप्राइज खुल गया है ना, भी विशा सारिआं नूं पता है। गल अज असीं करनी हैगी है मालवे ते। ते सारे मालवे वाले तैयार हो जाओ, भी केड़ियां केड़ियां मिठियां यादां तुहानूं याद आईआं ने मालवे दीआं, केड़ियां गल्लां तुसीं अज साडे नाल सांझीआं करनीआं ने, किन्ना कुछ हो गया तुहाडे मालवे दे विच। मालवे तो अमेरिका की धरती ते आए तुहानूं किन्ने साल होए ने, ते जदों हुण तुसीं वापस जांदे हो मालवे दे विच, ते उत्थे किहड़ियां किहड़ियां तब्दीलियां आईआं ने। भी किन्ना वधिया लगदा ना जदों तुसीं आप सानूं फोन करके सारा कुछ दसदे हो भी साडा मालवे दे विच ए सीगा, हुण इन्नियां तरक्कियां हो गईआं ने, साडा ए बचपन दी याद इस जिले दे नाल जुड़ी है, होर भी बहुत कुछ याद आ जांदा है जदों इक गल सुणदे आ। ते मैनूं लगदा सारा कुछ, सारी झलक, सुपनिआं दी दुनिया साडे सामने आ जांदी। गल करनी है अज जिले मालवे ते। तुसी कॉल करोगे 5168250006 से, ते तुसी दसोगे तुहाड़ी मालवे दे नाल केड़ियां मिठियां यादां जुड़ियां ने, की कुछ याद हैगा तुहानू मालवे ते, ते मालवा केड़ियां चीज़ां लई मशहूर हैगा, भई सानू भी दसो ते साडे बाकी दे कॉलर्स ते व्यूअर्स नू भी। पर इस दे नाल नाल इक होर गल अज मैं तुहानू दस दियां, भई अज दे पवित्र दिहाड़े ते भगत श्री नामदेव जी ज्योति जोत समाए सन। सो मैं एक छोटी जी झलक दे जरिए तुहानू ये दिखाना चाहनी हाँ कि असी उन्हां बारे थोड़ा जिहा, बहुत कुछ नहीं पर थोड़ा जिहा, आओ भगत नामदेव जी बारे जानिए। गट पंजाबी देख रहे सारे दर्शकों नू मेरे वल्लों वाहिगुरू जी का खालसा वाहिगुरू जी की फतेह। साध संगत जी, अज भगत नामदेव जी का ज्योति जोत समाउण दा पुरब मनाया जा रहा है। सब थावां ते भगत नामदेव जी वह सत्कारयोग हस्ती ने जिन्हें बाणी नूं महाराज सच्चे पातशाह जी ने गुरु ग्रंथ साहब जी की बाणी विच आप लिखवा के ते अपनी बाणी विच भेद कर दिता। 15 भगतां विचों श्रोमणी भगत भगत नामदेव जी सतसंग जी गिणे जाते हैं, जिन्हां दे नाल परमात्मा दीआं प्रतख गल्लां बातां होईआं, ते भगत नामदेव जी ने अपने शब्दां विच उह आप दसियां किवें परमात्मा उन्हां नूं प्रतख सी। जिदे प्रथाए एक बार वह महाराष्ट्र में आप जाने दर्शन करने वास्ते, तो भगत नामदेव जी वास्ते परमात्मा ने मंदिर घुमा के उहदी पिठ पणता वाल कर दिती, तो मुख भगत नामदेव जी वाल किया, जिदे बाबत उन्होंने बचन किए ज्यों ज्यों नामा हर गुण विच रहा भगत जना को देहुरा फिर देहुरा मंदिर नूं कहिंदे आ। फिर इसे तरह दिल्ली में मुई मरी हुई गऊ ज्यों दी कीती भगत नामदेव जी वास्ते परमात्मा ने, वह भी शब्द गुरु ग्रंथ साहब जी भगत नामदेव जी की शोभा का आ गया। नामा सुल्ताने बादला देखो तेरा हर बीठला, बिस्मिल गऊ देहो जी आए नातर गर्दन मारों ठाए। तो फिर भगत नामदेव जी कहते बादशाह ऐसी क्यों होए, बिस्मिल की है ना जीव है कोई, मेरा की है कछु ना होए, कर है राम होए है सोई। तो बादशाह ने आख्या ठीक है, फिर अपने राम नूं आखो गऊ ज्यों दी करे, मैं अज देखना चाहना। तो फिर भगत नामदेव जी जदों भगती च जुड़े, 7 घड़ियां का टाइम दिता सी, उह लंघ गया, गऊ ज्यों दी नहीं होई। तो फिर भगत नामदेव जी उन्होंने आख्या भी तू तेरा कोई रब नहीं आया, तू तो कहना मैं भगत हां परमात्मा दा। भगत नामदेव जी कहते 7 घड़ी जब बीती सुनी है, जो है ना आयो त्रिपण तनी पाखंतन बाज बजाए ला, गरड़ चढ़े गोबिंद आए ला, कहे तो तरने कोडी करो, कहे तले करी उपर तरों, कहे तो मोई गऊ देव जी आए, सब कोई देखे पति आए, सब दे देखदे फिर गऊ जिंदी हुई। भगत नामदेव जी की जय जयकार हुई। वह श्रोमणी भगत भगत नामदेव जी सतसंग जी नरसी बामनी पिंड जिहड़ा महाराष्ट्र विच पैंदा उत्थे उन्हां दा जन्म होया। धरती के बहुत सारे कोनिया उन्होंने सतसंग जी नाम का छटा दे के शिरशार किया, तो उन्हों का जोड़ा अंतरा समा से भगत नामदेव जी का, क्योंकि अज उन्हों का ज्योति ज्योत समाउण का पुरब मनाया जा रहा सारिया संगतों वालों।
ਉਹ ਸਾਧ ਸੰਗਤ ਜੀ ਬਹੁਤ ਸਾਰੇ ਲੇਖਕਾਂ ਦਾ ਵਿਦਵਾਨਾਂ ਦਾ ਕਥਨ ਹੈ ਕਿ ਉਹਨਾਂ ਨੇ ਪੰਜਾਬ ਦੀ ਧਰਤੀ ਘੁਮਾਉਣ ਜਿਹੜੀ ਗੁਰਦਾਸਪੁਰ ਜ਼ਿਲ੍ਹੇ ਵਿੱਚ ਸਾਧ ਸੰਗਤ ਜੀ ਦਾ ਟਾਊਨ ਪੈਂਦਾ ਉੱਥੇ ਉਹਨਾਂ ਨੇ ਆਪਣੇ ਸਾਲ ਜੀਵਨ ਦੇ ਆਖਰੀ ਸਾਲ ਜਿਹੜੇ ਬਤੀਤ ਕੀਤੇ ਉੱਥੇ ਜੋਤੀ ਜੋਤ ਸਮਾਏ ਭਗਤ ਨਾਮਦੇਵ ਜੀ ਦੇ ਬਹੁਤ ਸਾਰੇ ਸ਼ਬਦ ਉਚਾਰਨ ਕੀਤੇ ਹੋਏ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀ ਦੀ ਬਾਣੀ ਵਿੱਚ ਸਰੂਪ ਵਿੱਚ ਦਰਜ ਹਨ ਅੱਜ ਉਹਨਾਂ ਦਾ ਉਹ ਗੁਰਮੁਖਾਂ ਪਿਆਰਿਆਂ ਦਾ ਜੋਤੀ ਜੋਤ ਸਮਾਉਣ ਦਾ ਪੁਰਬ ਸਾਰੀਆਂ ਸੰਗਤਾਂ ਵੱਲੋਂ ਮਨਾਇਆ ਜਾ ਰਿਹਾ ਸਾਰੀਆਂ ਸੰਗਤਾਂ ਨੂੰ ਭਗਤ ਜੀ ਨੂੰ ਚੇਤੇ ਕਰਨ ਵਾਸਤੇ ਸਾਧ ਸੰਗਤ ਜੀ ਧੰਨਵਾਦ ਹੈ ਗੱਟ ਪੰਜਾਬੀ ਆਵਾਜ਼ ਕਰ ਰਹੇ ਸਾਰੇ ਦਰਸ਼ਕਾਂ ਨੂੰ ਫਿਰ ਤੋਂ ਮੇਰੇ ਵੱਲੋਂ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਸੋ ਇਹ ਸੀ ਭਗਤ ਨਾਮਦੇਵ ਜੀ ਦੇ ਜੀਵਨ ਦੀ ਇੱਕ ਛੋਟੀ ਜਿਹੀ ਝਲਕ ਤੇ ਅਸੀਂ ਹੁਣ ਗੱਲ ਕਰਾਂਗੇ ਆਪਣੇ ਅੱਜ ਦਾ ਵਿਸ਼ਾ ਮਾਲਵੇ ਤੇ ਨੰਬਰ ਤੁਹਾਡੇ ਸਾਰਿਆਂ ਦੀ ਸਕਰੀਨ ਤੇ ਹੈਗਾ 5168250006 ਵੀ ਕੀ ਕੁਝ ਯਾਦ ਆਇਆ ਤੁਹਾਨੂੰ ਮਾਲਵੇ ਨੂੰ ਸੁਣ ਕੇ ਕਿਹੜੀ ਭਾਸ਼ਾ ਬੋਲੀ ਜਾਂਦੀ ਹੈ ਕਿਹੜੇ ਕਿਹੜੇ ਜ਼ਿਲ੍ਹੇ ਜਿਹੜੇ ਨੇ ਉਹ ਮਾਲਵੇ ਦੇ ਵਿੱਚ ਆਉਂਦੇ ਨੇ ਵੀ ਜਿੱਥੋਂ ਤੱਕ ਮੈਂ ਸੁਣਿਆ ਕਹਿੰਦੇ ਨੇ ਧੰਨ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਜੀਵਨ ਦਾ ਇੱਕ ਮਹੱਤਵਪੂਰਨ ਹਿੱਸਾ ਮਾਲਵੇ ਦੇ ਵਿੱਚ ਜਿਹੜਾ ਸੀ ਉਹਨਾਂ ਨੇ ਬਤੀਤ ਕੀਤਾ ਸੀ ਇਸ ਦੇ ਨਾਲ ਨਾਲ ਭਾਸ਼ਾ ਜਿਹੜੀ ਹੈਗੀ ਅਸੀਂ ਕਹਿੰਦੇ ਅਸੀਂ ਪੰਜਾਬੀ ਬੋਲਦੇ ਹਾਂ ਉਹ ਪੰਜਾਬੀ ਬੜੀ ਸੋਹਣੀ ਬੋਲਦੇ ਨੇ ਉਹ ਬੜੀ ਸੋਹਣੀ ਬੋਲਦੇ ਸੀ ਜਾਂ ਇੱਥੇ ਆ ਕੇ ਸਾਡੀ ਜਿਹੜੀ ਪੰਜਾਬੀ ਹੈ ਅਸੀਂ ਭੁੱਲਦੇ ਜਾ ਰਹੇ ਹਾਂ ਕੁਝ ਵੀ ਹੈ ਪਰ ਪੰਜਾਬ ਦੇ ਵਿੱਚ ਪੰਜਾਬੀ ਦੁਆਬੇ ਦੇ ਵਿੱਚ ਦੁਆਬੀ ਭਾਸ਼ਾ ਅਤੇ ਮਾਲਵੇ ਦੇ ਵਿੱਚ ਵੀ ਮਲਵਈ ਭਾਸ਼ਾ ਜਿਹੜੀ ਹੈਗੀ ਹੈ ਉਹ ਬੋਲੀ ਜਾਂਦੀ ਹੈ ਅਤੇ ਇਸਦੇ ਨਾਲ ਤੁਹਾਨੂੰ ਕੀ ਕੁਝ ਯਾਦ ਆਇਆ ਵੀ ਜਿਹੜੇ ਬਜ਼ੁਰਗ ਇਸ ਵੇਲੇ ਉਹ ਪ੍ਰੋਗਰਾਮ ਦੇਖ ਰਹੇ ਨੇ ਮੈਨੂੰ ਲੱਗਦਾ ਉਹਨਾਂ ਨੂੰ ਤਾਂ ਬਹੁਤ ਕੁਝ ਯਾਦ ਆ ਗਿਆ ਹੋਏਗਾ ਜਿਸ ਵੇਲੇ ਜਿਹੜੀਆਂ ਬੀਬੀਆਂ ਨੇ ਆਪਣੀਆਂ ਜਿਹੜੇ ਆਂਟੀਜ਼ ਨੇ ਵੀ ਜਦੋਂ ਉਹਨਾਂ ਦਾ ਵਿਆਹ ਹੋਇਆ ਇੱਕ ਕਹਿੰਦੇ ਨੇ ਮਾਝੇ ਦੀ ਧੀ ਮਾਲਵੇ ਦੇ ਵਿੱਚ ਵਿਆਹੀ ਬੋਲੀਆਂ ਵੀ ਕਿੰਨੀਆਂ ਸਾਰੀਆਂ ਹੈਗੀਆਂ ਨੇ ਮਾਲਵੇ 'ਤੇ ਬੋਲੀਆਂ ਵੀ ਸੁਣਾਂਗੇ ਵੀ ਬੋਲੀਆਂ ਜੇ ਕਿਸੇ ਨੂੰ ਯਾਦ ਆ ਗਈਆਂ ਨੇ ਮੈਨੂੰ ਤਾਂ ਯਾਦ ਆ ਗਈਆਂ ਨੇ ਮੈਂ ਤਾਂ ਤੁਹਾਨੂੰ ਜ਼ਰੂਰ ਸੁਣਾਵਾਂਗੀ ਪਰ ਜੇਕਰ ਤੁਹਾਨੂੰ ਯਾਦ ਆਈਆਂ ਹੈਗੀਆਂ ਨੇ ਬੋਲੀਆਂ ਤੁਹਾਡੀਆਂ ਯਾਦਾਂ ਜ਼ਿਲ੍ਹਾ ਮਾਲਵੇ ਤੋਂ ਤੁਸੀਂ ਕਾਲ ਕਰਕੇ ਸਾਡੇ ਨਾਲ ਸ਼ੇਅਰ ਕਰ ਸਕਦੇ ਹੋ ਸਾਂਝਾ ਕਰ ਸਕਦੇ ਹੋ ਅਤੇ ਇਸ ਦੇ ਨਾਲ ਨਾਲ ਵੀ ਕਹਿੰਦੇ ਨੇ ਜਦੋਂ ਸੁਤੰਤਰਤਾ ਦਿਵਸ ਤੋਂ ਬਾਅਦ ਮਾਲਵੇ ਜ਼ਿਲ੍ਹੇ ਤੋਂ 30 ਦੇ ਵਿੱਚੋਂ ਦੀ 10 ਮੁੱਖ ਮੰਤਰੀ ਜਿਹੜੇ ਹੋਏ ਨੇ ਉਹ ਮਾਲਵੇ ਜ਼ਿਲ੍ਹੇ ਦੇ ਸੀਗੇ ਜਿਵੇਂ ਕਿ ਰਿਟਾਇਰਡ ਕੈਪਟਨ ਅਮਰਿੰਦਰ ਸਿੰਘ ਅਤੇ ਰਜਿੰਦਰ ਕੌਰ ਪੱਠਲ ਅਤੇ ਇਸਦੇ ਨਾਲ ਹਰਚਰਨ ਸਿੰਘ ਬਰਾੜ ਜੀ ਵੀ ਕਿੰਨੀਆਂ ਫੇਮਸ ਹਸਤੀਆਂ ਵੀ ਨੇ ਜਿਹੜੀਆਂ ਮਾਲਵੇ ਜ਼ਿਲ੍ਹੇ ਤੋਂ ਬਿਲੋਂਗ ਕਰਦੀਆਂ ਨੇ ਔਰ ਉਹ ਸਾਡੇ ਪੰਜਾਬ ਬਾਹਰਲੇ ਦੇਸ਼ਾਂ ਦੇ ਵਿੱਚ ਆ ਕੇ ਵੀ ਕਿੰਨੇ ਸਿੰਗਰ ਵੀ ਜਿਹੜੇ ਕਹਿ ਦਿੰਦੇ ਹਾਂ ਅਸੀਂ ਕਿ ਜਿਹੜੇ ਮਾਲਵੇ ਜ਼ਿਲ੍ਹੇ ਤੋਂ ਉੱਠ ਕੇ ਆਏ ਨੇ ਔਰ ਪੂਰੀ ਦੁਨੀਆ ਦੇ ਵਿੱਚ ਜਿਨ੍ਹਾਂ ਨੇ ਨਾਮ ਕਮਾਇਆ ਹੈਗਾ ਬਹੁਤ ਬਹੁਤ ਉੱਚਾ ਕੀਤਾ ਹੈਗਾ ਸਾਡੇ ਇਸ ਪੰਜਾਬ ਦੇ ਰੁਤਬੇ ਨੂੰ ਅਤੇ ਇਸ ਦੇ ਨਾਲ ਨਾਲ ਜੇਕਰ ਅਸੀਂ ਗੱਲ ਕਰੀਏ ਅੱਜ ਤੋਂ 10 ਸਾਲ 20 ਸਾਲ 18 ਸਾਲ ਪੁਰਾਣੇ ਜ਼ਿਲ੍ਹੇ ਮਾਲਵੇ ਦੀ ਵੀ ਕੀ ਕੁਝ ਸੀਗਾ ਮਾਲਵੇ ਦੇ ਵਿੱਚ ਜਦੋਂ ਅਸੀਂ ਕਾਲਸ ਲੈਂਦੇ ਹਾਂ ਸਾਨੂੰ ਸੁਣਦਾ ਸੁਣਨ ਨੂੰ ਮਿਲਦਾ ਜੀ ਪੁਰਾਣੇ ਜ਼ਮਾਨੇ ਦੇ ਵਿੱਚ ਸੜਕਾਂ ਜਿਹੜੀਆਂ ਸੀਗੀਆਂ ਉਹ ਕੱਚੀਆਂ ਸੀਗੀਆਂ ਅਤੇ ਜਿਹੜਾ ਪਾਣੀ ਹੈਗਾ ਪ੍ਰੋਪਰ ਘਰਾਂ 'ਚ ਨਹੀਂ ਸੀ ਆਉਂਦਾ ਲਾਈਟ ਚਲੀ ਜਾਂਦੀ ਸੀ ਖੇਤੀਬਾੜੀ ਹੁੰਦੀ ਸੀ ਬਲਦ ਹੁੰਦੇ ਸੀ ਬਹੁਤ ਕੁਝ ਇਹੋ ਜਿਹਾ ਹੁੰਦਾ ਸੀ ਜੋ ਪਿੰਡਾਂ ਦੇ ਵਿੱਚ ਪਿੰਡਾਂ ਦਾ ਇੱਕ ਸੀਨਰੀ ਸੀ ਜਿਹੜੀ ਸੀਨ ਸੀ ਉਹ ਸਾਡੇ ਸਾਹਮਣੇ ਆ ਜਾਂਦੀ ਹੈ ਅਤੇ ਜਿਹੜੇ ਬਜ਼ੁਰਗ ਅੱਜ ਤੋਂ 10-20 ਸਾਲ ਪਹਿਲਾਂ ਦੇ ਇੱਥੇ ਆਏ ਹੋਏ ਨੇ ਜਦੋਂ ਅੱਜ ਉਹ ਵਾਪਸ ਆਪਣੇ ਮਾਲਵੇ 'ਚ ਜਾਂਦੇ ਨੇ ਕਿ ਉਹਨਾਂ ਨੂੰ ਅੱਜ ਵੀ ਉਹੀ ਖੇਤੀਬਾੜੀ ਉਹੀ ਬਲਦ ਉਹੀ ਸਭ ਕੁਝ ਵੇਖਣ ਨੂੰ ਮਿਲਦਾ ਹੈ ਇਸ ਦੇ ਨਾਲ ਹੀ ਪ੍ਰੋਗਰਾਮ ਦੀ ਪਹਿਲੀ ਕਾਲ ਲੈਂਦੇ ਹਾਂ ਅਤੇ ਜਾਣਦੇ ਹਾਂ ਇਹ ਕੀ ਕਹਿੰਦੇ ਨੇ ਮੈਨੂੰ ਲੱਗਦਾ ਹੈ ਜੀ ਤੁਸੀਂ ਪ੍ਰੋਗਰਾਮ ਦੇਖ ਰਹੇ ਹੋ ਅਤੇ ਚਲੋ ਜੀ ਕੋਈ ਗੱਲ ਨਹੀਂ ਤੁਸੀਂ ਕਾਲ ਕਰਦੇ ਰਹੋ ਵੀ ਆਰ ਹੇਅਰ ਅਤੇ ਅੱਜ ਅਸੀਂ ਗੱਲ ਕਰ ਰਹੇ ਹਾਂ ਜ਼ਿਲ੍ਹੇ ਮਾਲਵੇ 'ਤੇ ਨੰਬਰ ਤੁਹਾਡੇ ਸਾਰਿਆਂ ਦੀ ਸਕਰੀਨ 'ਤੇ ਹੈਗਾ 5168250006 ਮਾਲਵਾ ਵੀ ਮਾਲਵਾ ਕਿਹਦੇ ਲਈ ਮਸ਼ਹੂਰ ਹੈ ਮੈਨੂੰ ਯਾਦ ਆ ਗਿਆ ਮਾਲਵਾ ਕਿਹਦੇ ਲਈ ਮਸ਼ਹੂਰ ਹੈ ਕਿ ਤੁਹਾਨੂੰ ਸਾਰਿਆਂ ਨੂੰ ਪਤਾ ਮਾਲਵਾ ਕਿਹਦੇ ਲਈ ਮਸ਼ਹੂਰ ਹੈ ਵੀ ਮਾਲਵਾ ਇੱਕ ਤਾਂ ਕਹਿੰਦੇ ਨੇ ਵੀ ਜਿਹੜੇ ਸਾਡੇ ਪੰਜਾਬੀ ਮੁੰਡੇ ਹੁੰਦੇ ਨੇ ਅਤੇ ਜਿਹੜੀ ਉਹ ਪੱਗ ਬੰਨਦੇ ਨੇ ਮਾਲਵੇ ਜ਼ਿਲ੍ਹੇ ਦੀ ਪੱਗ ਬੜੀ ਸੋਹਣੀ ਜਿਹੜੇ ਮੁੰਡੇ ਬੰਨਦੇ ਨੇ ਵੀ ਮਾਲਵੇ ਜ਼ਿਲ੍ਹੇ ਦੀ ਪੱਗ ਬੜੀ ਮਸ਼ਹੂਰ ਹੈ ਇੱਕ ਤਾਂ ਉਸਦੇ ਨਾਲ ਪਟਿਆਲਾ ਸ਼ਾਹੀ ਸਲਵਾਰਾਂ ਇੱਕ ਛੋਟਾ ਜਿਹਾ ਗਾਣਾ ਯਾਦ ਆ ਗਿਆ ਤੁਹਾਨੂੰ ਸੁਣਾਉਂਦੀ ਹਾਂ ਮੇਰੀਆਂ ਫੇਵਰੇਟਸ ਲਾਈਨ ਨੇ ਕਹਿੰਦੇ ਨੇ ਪਾਈ ਪਟਿਆਲਾ ਸ਼ਾਹੀ ਸਲਵਾਰ ਨੇ ਭਰਦੇ ਨੇ ਪਾਣੀ ਸਾਰੇ ਡੁੱਬ ਜਾਣੀ ਨਹੀਂ ਤੇਰੀ ਅੱਖ ਮਸਤਾਨੀ ਦਾ ਵੀ ਪਟਿਆਲਾ ਸ਼ਾਹੀ ਸਲਵਾਰਾਂ ਜਿਹੜੀਆਂ ਨੇ ਪੰਜਾਬੀ ਜੱਟੀਆਂ ਦੇ ਉੱਤੇ ਪਾਈਆਂ ਕਿੰਨੀਆਂ ਸੋਹਣੀਆਂ ਫੱਬਦੀਆਂ ਨੇ ਅਤੇ ਇਸ ਦੇ ਨਾਲ ਨਾਲ ਪਟਿਆਲੇ ਦੇ ਵਿੱਚ ਮਿਲਦੇ ਨੇ ਪਰਾਂਦੇ ਵੀ ਮੈਨੂੰ ਲੱਗਦਾ ਜਿਹੜੀਆਂ ਬੀਬੀਆਂ ਭੈਣਾਂ ਨੇ ਉਹਨਾਂ ਨੂੰ ਸੁਣ ਕੇ ਤਾਂ ਯਾਦ ਆ ਗਏ ਹੋਣਗੇ ਆਪਣੇ ਹੈ ਨਾ ਪਟਿਆਲਾ ਸ਼ਾਹੀ ਸਲਵਾਰਾਂ ਸੂਟ ਪੰਜਾਬਣ ਜੱਟੀਆਂ ਗਿੱਧਾ ਭੰਗੜਾ
ਬੋਲੀਆਂ ਕਿੰਨਾ ਕੁਝ ਯਾਦ ਆ ਜਾਂਦਾ ਨਾ ਜਦੋਂ ਅਸੀਂ ਇੱਕ ਛੋਟੀ ਜਿਹੀ ਗੱਲ ਕਰਦੇ ਹਾਂ ਤੇ ਯਾਦ ਆਉਂਦੀਆਂ ਨੇ ਸਾਨੂੰ ਪੰਜਾਬੀ ਬੋਲੀਆਂ ਸਾਡਾ ਪੰਜਾਬੀ ਪਹਿਰਾਵਾ ਸਾਡੀਆਂ ਉਹ ਛੋਟੀਆਂ ਛੋਟੀਆਂ ਯਾਦਾਂ ਜਿਹੜੀਆਂ ਸਾਡੇ ਪਿੰਡਾਂ ਦੇ ਨਾਲ ਸਾਡੇ ਬਜ਼ੁਰਗਾਂ ਦੇ ਨਾਲ ਸਾਡੇ ਮਾਂ ਪਿਓ ਦੇ ਨਾਲ ਅਤੇ ਸਾਡੇ ਆਂਢ ਗੁਆਂਢ ਦੇ ਨਾਲ ਜੁੜੀਆਂ ਹੁੰਦੀਆਂ ਨੇ ਜਦੋਂ ਸਾਨੂੰ ਕਿੰਨਾ ਕੁਝ ਸਿਖਾ ਜਾਂਦੀਆਂ ਨੇ ਇਸ ਦੇ ਨਾਲ ਹੀ ਮੈਂ ਲੈਂਦੀ ਹਾਂ ਪ੍ਰੋਗਰਾਮ ਦੀ ਅਗਲੀ ਕਾਲ ਹੈਲੋ ਹੈਲੋ ਮੈਨੂੰ ਲੱਗਦਾ ਹੈ ਜੀ ਤੁਸੀਂ ਜਦੋਂ ਪਲੀਜ਼ ਪ੍ਰੋਗਰਾਮ ਦੇਖਦੇ ਹੋ ਉਦੋਂ ਥੋੜ੍ਹਾ ਜਿਹਾ ਟੀਵੀ ਦਾ ਵੋਲਿਊਮ ਘੱਟ ਕਰ ਦਿਆ ਕਰੋ ਹੈਲੋ ਹੈਲੋ ਸਤਿ ਸ਼੍ਰੀ ਅਕਾਲ ਜੀ ਸਤਿ ਸ਼੍ਰੀ ਅਕਾਲ ਕੌਣ ਗੱਲ ਕਰ ਰਹੇ ਹੋ ਮੈਂ ਜਸਵੰਤ ਕੌਰ ਬੋਲਦੀ ਹਾਂ ਹਾਂਜੀ ਹਾਂਜੀ ਕੀ ਕਹਿਣਾ ਚਾਹੁੰਦੇ ਹੋ ਹਾਂਜੀ ਹਾਂਜੀ ਕੀ ਕਹਿਣਾ ਚਾਹੁੰਦੇ ਹੋ ਜੀ ਮੈਂ ਮੇਰਾ ਜਨਮ ਮਾਲਵੇ ਦਾ ਆ ਅੱਛਾ ਜੀ ਤੇ ਮੈਂ ਬੜੀ ਦੋਬੇ ਤੇ ਆ ਪਰ ਮੇਰੀਆਂ ਜਿਹੜੀਆਂ ਕਈ ਯਾਦਾਂ ਮਾਲਵੇ ਨਾਲ ਜੁੜੀਆਂ ਹੋਈਆਂ ਅੱਛਾ ਜੀ ਸਾਡਾ ਮਤਲਬ ਪਿੰਡ ਜਿਹੜਾ ਆ ਕੈਪਟਨ ਅਮਰਿੰਦਰ ਸਿੰਘ ਦੀ ਫੈਮਿਲੀ ਤੋਂ ਹੀ ਬਿਲੋਂਗ ਕਰਦੇ ਆ ਅਸੀਂ ਓ ਦੈਟਸ ਨਾਈਸ ਤੇ ਸਾਨੂੰ ਬਾਈਆ ਬਾਈਆ ਤੇ ਵੀ ਕਹਿੰਦੇ ਆ ਹਾਂਜੀ ਗੁਰੂ ਗੋਬਿੰਦ ਸਿੰਘ ਦੇ ਜਿਹੜਾ ਜਫਰਨਾਮਾ ਦੀਨੇ ਕਾਂਗੜ ਤੋਂ ਲਿਖਿਆ ਸੀ ਉਹ ਵੀ ਸਾਡੇ ਪਿੰਡ ਦੇ ਕੋਲ ਹੀ ਨੇੜੇ ਹੀ ਆ ਪਿੰਡ ਗੁਰਦੁਆਰਾ ਸਾਹਿਬ ਉੱਥੇ ਬਹੁਤ ਸੋਹਣਾ ਬਣਿਆ ਹੋਇਆ ਹਾਂਜੀ ਗੁਰੂ ਘਰ ਬਣਿਆ ਉੱਥੇ ਹਾਂਜੀ ਤੇ ਸਾਡੇ ਬਜ਼ੁਰਗ ਕਿਹਾ ਕਰਦੇ ਸੀ ਵੀ ਗੁਰੂ ਜੀ ਨੇ ਸਾਡੇ ਬਾਈ ਪਿੰਡਾਂ ਨੂੰ ਬਖਸ਼ਿਸ਼ ਕੀਤੀ ਆ ਵੀ ਕੋਈ ਵੀ ਨੁਕਸਾਨ ਸਾਡੇ ਪਿੰਡਾਂ ਦਾ ਨਹੀਂ ਹੁੰਦਾ ਮਹਾਰਾਜ ਦੀ ਕਿਰਪਾ ਆ ਹਾਂਜੀ ਤੇ ਬਾਕੀ ਹੋਰ ਬਹੁਤ ਸਾਰੇ ਮੈਂ ਹੁਣ ਪਿੰਡ ਗਈ ਸੀਗੀ ਤਾਂ ਮੈਨੂੰ ਬਹੁਤ ਜ਼ਿਆਦਾ ਪਿੰਡ ਬਦਲਿਆ ਦਿਸਿਆ ਮੈਂ ਆਪਣੇ ਪਿੰਡ ਨੂੰ ਨਹੀਂ ਪਛਾਣ ਸਕੀ ਵੀ ਇਹ ਸਾਡਾ ਪਿੰਡ ਉਹੀ ਆ ਓ ਕਿੰਨੇ ਸਾਲਾਂ ਬਾਅਦ ਗਏ ਸੀ ਤੁਸੀਂ ਮਤਲਬ 4-5 ਸਾਲ ਬਾਅਦ ਮੈਂ ਗਈ ਸੀਗੀ ਨਾ ਉਹ ਜਿਹੀਆਂ ਗਲੀਆਂ ਨਾ ਉਹ ਜਿਹਾ ਮਿੱਠ ਪਿਆਰ ਆ ਬਹੁਤ ਬਦਲਿਆ ਬਦਲ ਗਿਆ ਹਾਂਜੀ ਤੇ ਨਹੀਂ ਸਾਡੇ ਪਿੰਡ ਦੇ ਵਿੱਚ ਬਹੁਤ ਪਿਆਰ ਮਿਲਦਾ ਸੀਗਾ ਕੋਈ ਪਤਾ ਨਹੀਂ ਸੀ ਲੱਗਦਾ ਵੀ ਕਿਹੜੇ ਆਪਣੀ ਧੀ ਆ ਕਿਹੜੀ ਪਰਾਈ ਧੀ ਆ ਹੁਣ ਬਸ ਆਪਣਿਆਂ ਦੀਆਂ ਹੀ ਧੀਆਂ ਬਣ ਕੇ ਅਸੀਂ ਰਹਿ ਗਈਆਂ ਹਾਂਜੀ ਕੋਈ ਬਾਹਰ ਨਿਕਲ ਕੇ ਵੀ ਨਹੀਂ ਦੇਖਦਾ ਵੀ ਕੋਈ ਕੁੜੀ ਆਈ ਆ ਨਹੀਂ ਤਾਂ ਜਦੋਂ ਪਤਾ ਲੱਗਦਾ ਹੁੰਦਾ ਸੀਗਾ ਵੀ ਕੁੜੀਆਂ ਆਈਆਂ ਪਿੰਡ ਦੀਆਂ ਤਾਂ ਬੁੱਢੀਆਂ ਬਾਹਰ ਖੜੀਆਂ ਹੋ ਚਾਹ ਚੜ ਜਾਂਦਾ ਸੀ ਸਾਰੇ ਪਿੰਡ ਨੂੰ ਹੀ ਬੀਬੀ ਸਾਦੀਆਂ ਹੁੰਦੀਆਂ ਸੀਗੀਆਂ ਮੈਨੂੰ ਅਸੀਂ ਮਤਲਬ ਸਾਡੀ ਜਿਹੜੀ ਬਹੁਤ ਉੱਚੀ ਆ ਮੇਰੀਆਂ ਜਿਹੜੀਆਂ ਭਰਜਾਈਆਂ ਮੇਰੀ ਦਾਦੀ ਦੇ ਹਾਂ ਦੀਆਂ ਸੀ ਤਾਂ ਪੈਰੀ ਹੱਥ ਲਾਉਂਦੀਆਂ ਹੁੰਦੀਆਂ ਸੀ ਕਹਿਣਾ ਸਾਡੀ ਬੀਬੀ ਆ ਉਹ ਤੇ ਮੈਂ ਹੱਸਣਾ ਮੈਂ ਕਹਿਣਾ ਤੁਹਾਡੇ ਪੋਤੇ ਪੋਤੀਆਂ ਮੇਰੇ ਹਾਂ ਦੇ ਕਹਿੰਦੀ ਬੀਬੀ ਨਹੀਂ ਤੂੰ ਹੁਣ ਵਿਆਹ ਹੋ ਗਈ ਆ ਤੂੰ ਹੁਣ ਸਾਡੀ ਬੀਬੀ ਆ ਆ ਵਿਆਹ ਹੋ ਗਿਆ ਤੇ ਬੀਬੀ ਬਣ ਗਈ ਸੀ ਹਾਂਜੀ ਕਿੰਨਾ ਪਿਆਰ ਹੁੰਦਾ ਸੀ ਨਾ ਉਹਨਾਂ ਰਿਸ਼ਤਿਆਂ ਦੇ ਵਿੱਚ ਹਾਂਜੀ ਮੈਨੂੰ ਲੱਗਦਾ ਉਸ ਟਾਈਮ ਤੇ ਹੈ ਨਹੀਂ ਜੀ ਹਾਂਜੀ ਹਾਲੇ ਸਾਡੇ ਪਿੰਡ 'ਚ ਹਾਲੇ ਵੀ ਹੈਗੀ ਆ ਇੱਥੇ ਮੇਰੇ ਪਿੰਡ ਦੇ ਕਈ ਵੀਰ ਹੈਗੇ ਆ ਤੇ ਮੈਨੂੰ ਮਹਿਸੂਸ ਨਹੀਂ ਹੋਣ ਦਿੰਦੇ ਵੀ ਮੈਂ ਇੱਥੇ ਇਕੱਲੀ ਆ ਭੈਣਾਂ ਭਰਾਵਾਂ ਵਾਂਗੂ ਮੈਨੂੰ ਮਿਲਦੇ ਆ ਪਿਆਰ ਕਰਦੇ ਮੇਰੇ ਨਾਲ ਬਿਲਕੁਲ ਬਿਲਕੁਲ ਉਹ ਰਿਸ਼ਤਾ ਤੇ ਮੈਂ ਕਹਿੰਦੀ ਆ ਕੋਈ ਖੂਨ ਦਾ ਰਿਸ਼ਤਾ ਜ਼ਰੂਰੀ ਨਹੀਂ ਹੁੰਦਾ ਕਿ ਰਿਸ਼ਤਾ ਉੱਥੇ ਨਿਭਾਇਆ ਜਾਏ ਜਿੱਥੇ ਖੂਨ ਹੁੰਦਾ ਪਿਆਰ ਦੇ ਰਿਸ਼ਤੇ ਆ ਹਾਂਜੀ ਪਿਆਰ ਦੇ ਰਿਸ਼ਤੇ ਆ ਬਿਲਕੁਲ ਦੇ ਨਹੀਂ ਜਰੂਰ ਰਿਸ਼ਤੇ ਪਿਆਰ ਦੇ ਆ ਹਾਂਜੀ ਬਹੁਤ ਪਿਆਰ ਮਿਲਦਾ ਮੈਨੂੰ ਆਪਣੇ ਪਿੰਡ ਦੇ ਵੀਰਾਂ ਤੋਂ ਬੇਸ਼ੱਕ ਮੈਂ ਉਹਨਾਂ ਦੇ ਵਿੱਚ ਪਈ ਨਹੀਂ ਕਿਉਂ 2.5 ਸਾਲ ਦੀ ਸੀ ਮੇਰੇ ਭੂਆ ਜੀ ਦਾ ਬੱਚਾ ਹੈ ਨਹੀਂ ਸੀ ਮੇਰੇ ਭੂਆ ਜੀ ਆਪਣੇ ਕੋਲ ਲੈ ਗਿਆ ਸੀਗੇ ਤਾਂ ਮੈਂ ਉਹਨਾਂ ਨੇ ਮੈਨੂੰ ਪਾਲਿਆ ਉੱਥੇ ਮੇਰਾ ਸਭ ਕੁਝ ਹੋਇਆ ਮੈਨੂੰ ਤੇ ਸੁਰਤ ਮੈਨੂੰ ਉੱਥੇ ਦੀ ਆ ਪਰ ਮੈਨੂੰ ਉਸ ਪਿੰਡ ਦੇ ਵੀਰਾਂ ਤੋਂ ਪਿਆਰ ਬਹੁਤ ਮਿਲਦਾ ਬਹੁਤ ਖੂਬ ਦੇਖਿਆ ਤੁਸੀਂ ਇਸ ਜਦੋਂ ਉਹ ਇਹ ਪ੍ਰੋਗਰਾਮ ਦੇਖਣਗੇ ਉਹਨਾਂ ਨੂੰ ਕਿੰਨਾ ਵਧੀਆ ਲੱਗੇਗਾ ਕਿ ਸਾਡੀ ਭੈਣ ਨੇ ਸਾਡੇ ਬਾਰੇ ਦੱਸਿਆ ਹਾਂਜੀ ਹੈਨਾ ਮੈਂ ਤੁਹਾਡਾ ਪ੍ਰੋਗਰਾਮ ਰੋਜ਼ ਸੁਣਦੀ ਹਾਂ ਮੈਨੂੰ ਬੜਾ ਚੰਗਾ ਲੱਗਦਾ ਤੇ ਕਈ ਵਾਰੀ ਤਾਂ ਮੈਂ ਤੁਹਾਡਾ ਪ੍ਰੋਗਰਾਮ ਸੁਣਦੀ ਮੈਨੂੰ ਮਨ ਮੇਰਾ ਬਹੁਤ ਭਰਦਾ ਮੈਨੂੰ ਉਹ ਨਹੀਂ ਜੀ ਮਨ ਨਹੀਂ ਭਰਨਾ ਮਿੱਠੀਆਂ ਯਾਦਾਂ ਯਾਦ ਕਰਨੀਆਂ ਨੇ ਠੀਕ ਹੈ ਜੀ ਮਨ ਨਹੀਂ ਭਰਨਾ ਹੱਸੋ ਖੇਡੋ ਦੇਖੋ ਮੈਂ ਕਿੰਨੀ ਸੋਹਣੀ ਲੱਗਦੀ ਹਾਂ ਹੱਸਦੀ ਹੋਈ ਹੈਨਾ ਹਾਂਜੀ ਸਾਰਿਆਂ ਨੇ ਹੱਸਣਾ ਸਾਰੇ ਹਾਂਜੀ ਨਾ ਤਾਂ ਮੇਰੇ ਭੂਆ ਜੀ ਰਹੇ ਨਾ ਮੇਰੇ ਫੁੱਫੜ ਜੀ ਰਹੇ ਉਹਦੇ ਚ ਤੇ ਦੇਖੋ ਪਰਮਾਤਮਾ ਦੀ ਰਜ਼ਾ ਦੇ ਅੱਗੇ ਅਸੀਂ ਕੁਝ ਨਹੀਂ ਕਰ ਸਕਦੇ ਨਾ ਚਲੋ ਤੁਸੀਂ ਧਿਆਨ ਰੱਖੋ ਦਿਲ ਛੋਟਾ ਨਹੀਂ ਕਰਨਾ ਠੀਕ ਹੈ ਪ੍ਰੋਗਰਾਮ ਦੇਖੋ ਹੋਰ ਬਾਕੀ ਕਿੰਨੀਆਂ ਸਾਰੀਆਂ ਕਾਲਸ ਲੈਣੇ ਆ ਦੇਖਦੇ ਆ ਉਹਨਾਂ ਨੂੰ ਕੀ ਕੁਝ ਯਾਦ ਆਉਂਦਾ ਠੀਕ ਹੈ ਹਾਂਜੀ ਓਕੇ ਜੀ ਸਤਿ ਸ਼੍ਰੀ ਅਕਾਲ ਬਈ ਯਾਦਾਂ ਯਾਦ ਕਰਨ ਵਾਸਤੇ ਕਿਹਾ ਤੁਹਾਨੂੰ ਦਿਲ ਛੋਟਾ ਕਰਨ ਵਾਸਤੇ ਨਹੀਂ ਕਿਹਾ ਹੱਸੋ ਖੇਡੋ ਨਵਾਂ ਸਾਲ ਚੜਿਆ ਹੁਣ ਤੋਂ ਹੀ ਇਦਾਂ ਕਰਾਂਗੇ ਤੇ ਬਾਕੀ ਦਾ ਪੂਰਾ ਸਾਲ ਸਾਡਾ ਕਿਵੇਂ ਲੰਘੇਗਾ ਅਗਲੀ ਕਾਲ ਲੈਣੇ ਆ ਹੈਲੋ
हेलो, सत सत श्रीकाल जी। कौन गल कर रहे हो? परमजीत हाँ जी परमजीत जी, की हाल है? जी। सब ठीक है महाराज जी। मेरा दसो की याद आया मालवे दा? सारा सारा कुछ सुना दियो फटाफट, की याद आ गया? हाँ जी ਹਾਂ ਵੀ ਆਏ ਇੱਥੇ ਇੱਕ ਨਵਰ ਕਵੀ ਉੱਤੇ ਤਾਂ ਸਾਰੀ ਗੱਲਾਂ ਯਾਦ ਆ ਜਾਂਦੇ ਵੀ ਇਕੱਠੇ ਹੋ ਜਾਂਦੇ ਬਹਾਨੇ ਨਾਲ। ਬਹੁਤ ਵਧੀਆ, ਬਹੁਤ ਵਧੀਆ। ਸਾਡਾ ਸਾਰੀਆਂ ਯਾਦਾਂ ਤਾਜ਼ੀਆਂ ਹੋ ਜਾਂਦੀਆਂ ਨੇ ਨਾ। ਹਾਂ ਜੀ ਇਹ ਤਾਂ ਹੈ। ਕੋਈ ਮਿੱਠੀ ਜੀ ਯਾਦ ਸਾਂਝੀ ਕਰੋ ਵੀ ਸਾਡੇ ਨਾਲ, ਜਦੋਂ ਕਈ ਚੋਰੀ ਚੋਰੀ ਕੋਈ ਕੰਮ ਕਰਦੇ ਹੋਈਏ ਤੇ ਮੰਮੀ ਡੈਡੀ ਨੂੰ ਪਤਾ ਨਾ ਹੋਵੇ, ਫਿਰ ਚੋਰੀ ਫੜੀ ਜਾਏ, ਫਿਰ ਮਿੱਠੀ ਮਿੱਠੀ ਡਾਂਟ ਪਈ ਹੋਵੇ ਸਹੇਲੀਆਂ ਦੇ ਨਾਲ, ਕੋਈ ਮਿੱਠੀਆਂ ਤੀਆਂ ਦੇ ਯਾਦਾਂ ਜਿਹੜੀਆਂ ਜੁੜੀਆਂ ਹੋਣ। ਜੋ ਆਪਾਂ ਕਹਿ ਦਿੰਦੇ ਹੁੰਦੀ ਰਹੇ ਹਰੇਕ ਨਾਲ ਹੀ ਇੱਕ ਦਿਨ ਥੋੜੀ ਕਿਸੇ ਨਾਲ ਵਾਰੀ ਹਾਂਜੀ ਜਿਵੇਂ ਹਨਾ ਤੀਆਂ ਲੱਗਦੀਆਂ ਹੁੰਦੀਆਂ ਸਾਡੇ ਦੂਰ ਹਾਂਜੀ ਲੱਗਦੀਆਂ ਹੁੰਦੀਆਂ ਸੀ ਤਾਂ ਕਹਿ ਦਿੰਦੇ ਵੀ ਦੂਰ ਆ ਵੀ ਜਾਣਾ ਨਹੀਂ ਹੈਗਾ ਵੀ ਕੁੜੀਆਂ ਨੇ। ਅਸੀਂ ਨਾ ਸਾਰੀ ਨਾ ਕੰਮ ਕਰਕੇ ਵੀ ਕੰਮ ਦੀ ਬਾਹਰ ਥੋੜਾ ਜ਼ਿਆਦਾ ਹੁੰਦਾ ਹੈਗਾ ਮੰਮੀ ਨੂੰ, ਹਾਂਜੀ ਅਸੀਂ ਕਹਿ ਦਿੰਦੇ ਅਸੀਂ ਸਕੂਲ ਦਾ ਕੰਮ ਕਰਦੇ ਆ ਅਸੀਂ ਜਾਂਦੇ ਨੀ ਹੈਗੇ ਤੇ ਸੱਚੇ ਕੇ ਘਰੇ ਵਗ ਜਾਂਦੇ, ਕਦੇ ਉਹ ਬਹਾਨਾ ਲਾ ਲੈਂਦੇ ਵੀ ਅੱਜ ਆ ਕੰਮ ਵੀ ਮੇਰੇ ਨਾਲ ਕਰਾਈ ਮਾਸੀ ਕਹਿ ਦਿੰਦੇ ਤਾਂ ਉੱਥੋਂ ਤੀਆਂ ਚ ਚੱਲ ਜਾਂਦੇ। ਤੀਆਂ ਚੱਲ ਰਹੇ ਸੀ, ਕਿੰਨਾ ਵਧੀਆ ਹੈ ਨਾ, ਕਿੰਨੀਆਂ ਯਾਦਾਂ ਆ ਜਾਂਦੀਆਂ ਨੇ। ਪਰਮਜੀਤ ਜੀ 1 ਸੈਕਿੰਡ ਹੋਲਡ ਕਰੋ, ਵੀ ਮੈਂ ਕਰਦੀ ਹਾਂ ਪਰਮਜੀਤ ਜੀ ਨਾਲ ਹੋਰ ਤੀਆਂ ਦੀਆਂ ਗੱਲਾਂ, ਤੇ ਤੁਸੀਂ ਕਰੋ ਫੇਸਬੁੱਕ ਦਾ ਪੇਜ ਕੁਝ ਤੇਰੀਆਂ ਕੁਝ ਮੇਰੀਆਂ KTKM ਲਾਈਕ, ਤੇ ਮੈਂ ਲੈ ਕੇ ਆਈ ਇੱਕ ਛੋਟਾ ਜਿਹਾ ਬ੍ਰੇਕ। चाय? ये सब तुम शाही पुलाव के लिए कर रहे हो ना? बना दो ना प्लीज। 49 साल से रोज यही तो खा रहे हो। श्री लाल महल है तो 49 साल कट गए, वरना 49 दिन भी काटने मुश्किल होते। जाओ, नहीं बनाती मैं तुम्हारा शाही पुलाव। बना दो ना प्लीज डार्लिंग, 49 के 50 भी तो करने हैं। गोल्डन जुबिली मनानी है ना। खुशबूदार दम्बे दाने वाला श्री लाल महल एम्पायर बासमती राइस। दादी वाह, शाही पुलाव, लगता है इस बार दादाजी अपनी एनिवर्सरी नहीं भूले। क्यों? बिल्कुल नहीं भूला। श्री लाल महल एम्पायर बासमती राइस, खिले खिले दाने, खिले खिले आप। Tax Raja. We are tax planners, not just tax preparers. Tax Raja kol tajurbekar CPAs, tax planners ate tax preparers han. Assi individual te business tax returns, income tax filing, bookkeeping, payroll, financial statement, free e-file, free tax advice, free review te IRS representation karde han. Jaldi tax file karo ate jaldi refund pao. ਟੈਕਸੀ, ਲਿਮੋਜ਼ਿਨ, ਕੰਸਟਰਕਸ਼ਨ ਵੀਰਾਂ ਲਈ ਅਤੇ ਨਾਲ ਹੀ ਨਾਲ ਸੈਲਫ ਇੰਪਲੋਇਡ ਲਈ ਸਪੈਸ਼ਲ ਪ੍ਰਾਈਸ। ਵੀ ਹੈਵ ਮਲਟੀਪਲ ਲੋਕੇਸ਼ਨਸ। ਅੱਜ ਹੀ ਕਾਲ ਕਰੋ ਤਜਰਬੇਕਾਰ ਵਕੀਲਾਂ ਦੀ ਟੀਮ ਜਿਨ੍ਹਾਂ ਨੂੰ ਮਹਾਰਤ ਹਾਸਿਲ ਹੈ ਇਮੀਗ੍ਰੇਸ਼ਨ ਇਨਕਲੂਡਿੰਗ ਅਸਾਈਲਮ, ਡਿਪੋਰਟੇਸ਼ਨ ਡਿਫੈਂਸ, ਫੈਮਿਲੀ, ਐਮਪਲੋਇਮੈਂਟ ਐਂਡ ਇਨਵੈਸਟਮੈਂਟ ਬੇਸਡ ਇਮੀਗ੍ਰੇਸ਼ਨ। ਇਥੇ ਹਰ ਤਰ੍ਹਾਂ ਦੇ ਕ੍ਰਿਮੀਨਲ ਕੇਸਿਸ ਜਿਵੇਂ ਵਾਇਲੇਸ਼ਨ, ਟੈਕਸੀ ਲਿਮੋਜ਼ਿਨ ਕਮਿਸ਼ਨ ਦੇ ਮਾਮਲੇ, ਰੈਜ਼ੀਡੈਂਸ਼ੀਅਲ ਅਤੇ ਕਮਰਸ਼ੀਅਲ ਕਲੋਜ਼ਿੰਗ, ਡਾਈਵੋਰਸ ਕੇਸਿਸ, ਬਿੱਲ ਅਤੇ ਟਰਸਟ ਰਿਲੇਟਡ ਕੇਸਿਸ ਵੀ ਸੋਲਵ ਕੀਤੇ ਜਾਂਦੇ ਨੇ। ਕਲਾਇੰਟਸ ਦੀ ਸੁਵਿਧਾ ਲਈ ਸਾਡੀਆਂ ਬ੍ਰਾਂਚਿਸ ਹਰ ਮੇਜਰ ਟ੍ਰੇਨ ਲਾਈਨਸ ਦੇ ਨਜ਼ਦੀਕ ਹਨ। A J Z E 4523
ਅਸੀਂ ਵੀਕਐਂਡ ਅਤੇ ਲੇਟ ਆਰ ਅਪਾਇੰਟਮੈਂਟ ਵੀ ਲੈਂਦੇ ਹਾਂ। ਅਸੀਂ ਬੋਲਾਂਗੇ ਤੁਹਾਡੀ ਬੋਲੀ। ਕੰਟੈਕਟ ਕਰਨ ਤੇ ਤੁਹਾਨੂੰ ਮਿਲੇਗਾ ਤੁਰੰਤ ਤਸੱਲੀ ਬਖਸ਼ ਰਿਸਪੌਂਸ। ਕੰਟੈਕਟ ਕਰਨ ਲਈ ਸਾਡੇ ਨੰਬਰਸ ਨੇ 888-24-7227 ਅਤੇ 917-728-0049। दीदी मैं तो भूल ही गई थी, मम्मी ने तेरे लिए असली घी भेजा है और मैंने स्पेशली पैक किया। अच्छा जल्दी आना। क्या कर रही है? लक्ष्मी, लक्ष्मी। आई आई, पहले अपनी आंखें बंद करो। दीदी ऐसा घी सिर्फ मम्मी ही बना सकती है। सब लक्ष्मी माँ की कृपा है। लक्ष्मी घी, मेड प्योर, मेड फ्रेश, मेड हियर। महाराजा क्वालिटी स्वीट्स एंड स्नैक्स, न्यूयॉर्क विच, प्योर वेजिटेरियन खाना। देसी घ्यो दियां मठाइयां, स्नैक्स अते पूरी छोले दे बादशाह, साडी पछाण खाने दे नाल नाल गाहकां दी पूरी तसल्ली है। असी केटरिंग भी करते हां। साडी शॉप महाराजा स्वीट 73 ओवले 10 37th एवेन्यू जैक्सन हाइट्स विच है। और जानकारी दे लई कॉल कर सकते हो 718-505-2680। शेर व्हाइट होल व्हीट आटा, फाइबर वाला। वाइट होल व्हीट आटा, फाइबर वाला। हार्ट एंड स्ट्रोक फाउंडेशन और होल ग्रेन काउंसिल से अप्रूव। आपका हाजमा करे बढ़िया, कोलेस्ट्रॉल और वेट कंट्रोल में करे आपकी मदद और हार्ट डिजीज से आपको रखे सुरक्षित। शेर वाइट होल व्हीट आटा, वाला वाला। शेर आटा खर लाओ। जट्टी नी मैं गिद्दियां दी राणी, मालवे दी जट्टी नी मैं गिद्दियां दी राणी, लोकी मैनू आखदे ने हूर वे, चंडीगढ़ कोठी पा दे पिंडा विच उड़दी तूल वे। भी ए ते सीगी इक बोली, ते जेकर तुसी इस बोली नू बोली दे वांग सुनाना चाहंदे हो ते नंबर तुहाड़े सारिआं दी स्क्रीन ते हैगा 516-825-0006। मेलानिया मालवे जिले ते अगली कॉल। हैलो, ਸਤਿ ਸ਼੍ਰੀ ਅਕਾਲ ਬਾਲ ਜੀ। ਸਤਿ ਸ਼੍ਰੀ ਅਕਾਲ ਜੀ, ਰੀਤੂ ਜੀ, ਕੀ ਹਾਲ ਚਾਲ ਜੀ? ਠੀਕ ਠਾਕ ਜੀ। ਬਾਲ ਜੀ, ਰੀਤ? ਹਾਂਜੀ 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 ਹਾਂਜੀ, ਤੁਸੀਂ ਰੀਤੂ ਕਹਿ ਦਿੰਦੇ ਹੋ। ਮੈਂ ਰੀਤ ਜੀ ਕਿਹਾ ਜੀ। ਅੱਛਾ ਜੀ, ਮੈਨੂੰ ਰੀਤੂ ਸੁਣਿਆ ਸੀ। ਚਲੋ ਦੱਸੋ ਕੀ ਕਹਿਣਾ ਚਾਹੁੰਦੇ ਹੋ, ਕੀ ਯਾਦ ਆਇਆ ਮਾਲਵੇ ਦਾ? ਬਹੁਤ ਵਧੀਆ ਜੀ, ਮਾਲਵੇ ਦੀਆਂ ਕਿਆ ਬਾਤਾਂ। ਵੈਸੇ ਤੇ ਮਾਲਵੇ ਦੀਆਂ ਨਾ ਅਸੀਂ ਕਸ਼ਮੀਰ ਯੂਨੀਵਰਸਿਟੀ ਪੜ੍ਹਦੇ ਸੀ ਜੀ, ਤੇ ਮਾਲਵੇ ਦੀਆਂ ਸਟੂਡੈਂਟ ਲੜਕੇ ਤੇ ਲੜਕੀਆਂ ਸਾਡੇ ਨਾਲ ਪੜ੍ਹਦੇ ਸੀ। ਅੱਛਾ ਜੀ। ਤੇ ਜਦੋਂ ਅਸੀਂ ਪੜ੍ਹਦੇ ਸੀ ਤੇ ਉੱਥੇ ਜਿਸ ਤਰ੍ਹਾਂ ਹੁਣ ਨਿਊਯਾਰਕ ਵਾਲੇ ਸਨੋਫਾਲ ਹੋ ਗਈ ਆ, 5-5-6-6 ਫੁੱਟ ਸਨੋਫਾਲ ਹੋ ਗਈ। ਅੱਛਾ ਜੀ। ਤੇ ਉਹ ਮਾਲਵੇ ਦੀਆਂ ਕੁੜੀਆਂ ਸੀ, ਉਹ ਹਿੰਮਤਧਾਰ ਚੱਲੀਆਂ, ਰਾਹ 'ਚ ਇੱਕੋ ਹੀ ਸੜਕ ਜਾਂਦੀ ਉੱਧਰ ਨੂੰ, 1-way ਹੀ ਆ, 350-350 ਕਿਲੋਮੀਟਰ ਜੰਮੂ ਤੋਂ ਸਫ਼ਰ ਜੀ। ਤੇ ਉਹ ਰਸਤਾ ਬੰਦ ਹੋ ਗਿਆ, 15 ਦਿਨ ਉੱਥੇ ਫਸੀਆਂ ਰਹੀਆਂ ਵਿਚਾਰੀਆਂ। ਹਾਂ, ਇਹ ਕਦੋਂ ਦੀ ਗੱਲ ਆ? ਲੜਕੀਆਂ ਵੀ ਤੇ ਲੜਕੇ ਵੀ। ਅੱਛਾ ਜੀ। ਤੇ ਉਥੋਂ ਫਿਰ
ਬਾਈ ਏਅਰ ਉਹਨਾਂ ਨੂੰ ਮੁੜ ਕੇ ਉੱਥੇ ਕਸ਼ਮੀਰ ਪਹੁੰਚਾਇਆ ਗਿਆ ਤੇ ਉਹ ਇੱਕੋ ਇੱਕ ਹੀ ਜਣਾ ਅਸੀਂ ਨਹੀਂ ਸਟੂਡੈਂਟ ਸਾਰੇ ਵੀ ਅਸੀਂ ਇੰਨੇ ਸਨੋਫਾਲ 'ਚ ਨਹੀਂ ਰਿਹਾ ਤੇ ਇੰਨੀ ਬਰਫ਼ 'ਚ ਅਸੀਂ ਤੇ ਮਰ ਜਾਵਾਂਗੇ। ਹਾਂਜੀ ਉਹ ਦਿਨ ਯਾਦ ਕਰਕੇ ਆਉਂਦੇ ਅਸੀਂ ਫਿਰ ਸਾਰਿਆਂ ਨੇ ਉਹਨਾਂ ਨੂੰ ਹੌਸਲਾ ਦਿੱਤਾ ਤੇ ਉਹ ਆਪਣੀ ਡਿਗਰੀ ਕਰਕੇ ਆਈਆਂ ਸੀ। ਕਿੰਨੇ ਖੁੱਲੇ ਦਿਲ ਵਾਲੇ ਹਨ ਲੜਕੇ ਲੜਕੀਆਂ ਜ਼ਿਆਦਾ ਆਉਂਦੇ ਰਹਿੰਦੇ ਜੀ। ਹਾਂਜੀ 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 ਤੇ ਬਾਕੀ ਕੱਲ ਹੀ ਅਜੇ ਨਿਕਲਿਆ ਜੀ ਮੁਕਤਸਰ ਦਾ ਮਾਘੀ ਦਾ ਮੇਲਾ। ਹਾਂਜੀ 40 ਮੁਕਤਿਆਂ ਦੀ ਧਰਤੀ ਏਡਾ ਵਧੀਆ ਗੁਰੂ ਮਹਾਰਾਜਾਂ ਨੇ ਉੱਥੇ ਕੀਤਾ ਜੇ ਉਹ ਨਾ ਵਾਪਸ ਆਉਂਦੇ ਨਾ ਜੰਗ ਜਿੱਤੀ ਜਾਂਦੀ ਤੇ ਇਤਿਹਾਸ ਕਲੰਕਿਤ ਰਹਿਣਾ ਸੀ। ਬਿਲਕੁਲ ਬਿਲਕੁਲ ਉੱਥੇ ਫਿਰ ਉਹਨਾਂ ਮੁਕਤਿਆਂ ਨੇ ਆਣ ਕੇ ਆਪਣੀ ਫਿਰ ਮਾਫ਼ੀ ਮੰਗੀ ਗੁਰੂ ਮਹਾਰਾਜ ਕੋ। ਹਾਂਜੀ ਬੰਦੇ ਜਿਹੜੇ ਵਾਪਸ ਆ ਗਏ ਹੈਗੇ ਨਾਲੋਂ ਜਰਨੈਲ ਤੇ ਉਹ ਬੀਬੀ ਅਮਰੋ ਨੇ ਫਿਰ ਉਹਨਾਂ ਨੂੰ ਆਖਿਆ ਵੀ ਤੁਸੀਂ ਚੂੜੀਆਂ ਪਹਿਨ ਲਓ ਤੇ ਮੈਂ ਹੁਣ ਤਲਵਾਰ ਫੜ ਕੇ ਜਾਂਦੀ ਹਾਂ। ਉਹਨਾਂ ਚ ਹਿੰਮਤ ਪਾਈ ਤੇ ਫਿਰ ਵਾਪਸ ਹੋ ਜਾ ਕੇ ਗੁਰੂ ਮਹਾਰਾਜ ਨਾਲ ਰਲੇ ਮੁਕਤਸਰ ਦੀ ਧਰਤੀ ਤੇ ਮੁਕਤੀ ਕਰਾਈ ਤੇ ਅੱਜ ਵੀ ਲੋਕੀ ਉਹਨਾਂ ਨੂੰ ਯਾਦ ਕਰਦੇ। ਬਿਲਕੁਲ ਬਿਲਕੁਲ ਔਰ ਕਿੰਨਾ ਇਤਿਹਾਸ ਸਾਡੇ ਦਸਾਂ ਗੁਰੂ ਪਾਤਸ਼ਾਹੀਆਂ ਜੀ ਦਾ ਹਰ ਮਾਝਾ ਮਾਲਵਾ ਦੁਆਬਾ ਹਰ ਜ਼ਿਲ੍ਹੇ ਦੇ ਵਿੱਚ ਉਹਨਾਂ ਦਾ ਕੋਈ ਨਾ ਕੋਈ ਇਤਿਹਾਸਿਕ ਪੱਖ ਹੈਗਾ ਨਾ। ਹਾਂਜੀ ਹਾਂਜੀ ਮੈਂ ਪਹਿਲੇ ਸਾਲ ਹੀ ਤਲਵੰਡੀ ਸਾਹਿਬ ਵੀ ਜਾ ਗਿਆ ਜੀ। ਅੱਛਾ ਜੀ ਤਿੰਨ ਤਖਤ ਮੈਂ ਵੇਖ ਲਏ ਹੋਏ ਅੱਗੇ ਤੇ ਚੌਥਾ ਵੇਖ ਲਿਆ ਵੇਖ ਆਇਆ ਪਟਨਾ ਸਾਹਿਬ ਵੇਖਿਆ ਸੀ। ਅੱਛਾ ਜੀ ਤੇ ਉੱਥੇ ਵੀ ਇੰਨਾ ਆਨੰਦ ਆਇਆ ਜੀ ਇੰਨਾ ਗੁਰੂ ਮਹਾਰਾਜ ਹੋਣਾ ਨੇ ਕਿਰਪਾ ਕੀਤੀ ਆ ਤੇ ਮਾਲਵੇ ਦੀ ਧਰਤੀ ਤੇ ਗੁਰੂ ਮਹਾਰਾਜ ਦੇ ਜਿੱਥੇ ਜਿੱਥੇ ਚਰਨ ਪਏ ਥਾਂ ਥਾਂ ਗੁਰਦੁਆਰੇ ਬਣੇ ਗੁਰੂ ਘਰ ਬਣੇ ਆ। ਹਾਂਜੀ ਤੇ ਮਾਲਵੇ ਧਰਤੀ ਦੀ ਤੇ ਕਿਆ ਬਾਤ ਆ ਬਿਲਕੁਲ ਡੰਡੇ ਵਾਲੇ ਰਫਣਾ ਰੱਖਣ ਦੇ ਸ਼ੌਂਕੀ ਗਾਣੇ ਬਣਾ ਕੱਢੇ। ਹਾਂਜੀ ਹਾਂਜੀ ਸਾਰੇ ਸਿੰਗਰ ਵੀ ਬਹੁਤ ਹੋਏ ਨੇ ਮਾਲਵੇ ਤੋਂ ਨਾ। ਹਾਂਜੀ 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 ਤੇ ਗਾਉਣ ਵਾਲੇ ਸਾਰੇ ਆਏ 90% ਮਾਲਵੇ ਦੇ ਮਾਲਵੇ ਤੋਂ। ਹਾਂਜੀ ਬੜੀ ਵਧੀਆ ਜੀ ਖੁੱਲੀਆਂ ਜ਼ਮੀਨਾਂ ਖੁੱਲੇ ਡੁੱਲੇ ਸੁਭਾਅ ਖੁੱਲੇ ਸੁਭਾਅ ਦੀਆਂ ਜੱਟੀਆਂ ਬਿਲਕੁਲ ਬਿਲਕੁਲ ਕਿੰਨੀਆਂ ਲੰਮੀਆਂ ਸੋਹਣੀਆਂ। ਹਾਂਜੀ ਤੇ ਗੱਭਰੂ ਵੀ 6-6 ਫੁੱਟ ਜਵਾਨ। ਹਾਂਜੀ ਹਾਂਜੀ ਮੈਨੂੰ ਤੇ ਮੇਰੇ ਸਾਹਮਣੇ ਗਿੱਧੇ ਤੇ ਭੰਗੜੇ ਦੀਆਂ ਟੀਮਾਂ ਗਿੱਧਾ ਭੰਗੜਾ ਹੋ ਰਿਹਾ ਮੇਰੇ ਸਾਹਮਣੇ ਅੱਖਾਂ ਨੇ ਇਸ ਵੇਲੇ ਤਾਂ ਭੰਗੜਾ ਹੈ ਹੀ ਸਾਰਾ ਉਹਨਾਂ ਦਾ ਜਦੋਂ ਵੀ ਆਉਂਦੀ ਹੈ ਉਹ ਮਲਵਈ ਬੋਲੀਆਂ ਜਿਹੜਾ ਕਲਚਰ ਪੁਰੋ ਸੱਭਿਆਚਾਰ ਕਰਦੇ ਆ। ਹਾਂਜੀ ਕਿੰਨਾ ਉਹਨਾਂ ਦਾ ਕਲਚਰ ਹੈ ਜੀ ਉੱਠਣ ਦਾ ਦਿਲ ਨਹੀਂ ਕਰਦਾ ਹੈ ਨਾ ਕਿੰਨਾ ਸੋਹਣਾ ਪ੍ਰੋਗਰਾਮ ਚੱਲਦਾ ਹੁੰਦਾ ਹੈ। ਹਾਂਜੀ ਹਾਂਜੀ ਤੇ ਬਾਕੀ ਤੁਸੀਂ ਬੜਾ ਵਧੀਆ ਕਰ ਰਹੇ ਜੀ ਜੀ ਕਿੰਨਾ ਵਧੀਆ ਕਿੰਨੀ ਮੈਂ ਜ਼ਿਆਦਾ ਟਾਈਮ ਲੈ ਗਿਆ ਥੈਂਕ ਯੂ ਧੰਨਵਾਦ ਜੀ। ਨੋ ਪ੍ਰੋਬਲਮ ਥੈਂਕ ਯੂ ਸੋ ਮਚ ਸਤਿ ਸ਼੍ਰੀ ਅਕਾਲ। ਬਈ ਇਹ ਤੇ ਅਸੀਂ ਗੱਲਾਂ ਕਰ ਰਹੇ ਹਾਂ ਜ਼ਿਲ੍ਹੇ ਮਾਲਵੇ ਦੇ ਉੱਤੇ ਵੀ ਮਾਲਵੇ ਤੋਂ ਜਦੋਂ ਤੁਸੀਂ ਸਾਨੂੰ ਗੱਲ ਦੱਸਦੇ ਹੋ ਕੁਝ ਸਾਡੇ ਨਾਲ ਸਾਂਝਾ ਕਰਦੇ ਹੋ ਜੋ ਕੁਝ ਮੈਨੂੰ ਪਤਾ ਹੁੰਦਾ ਮੈਂ ਤੁਹਾਡੇ ਨਾਲ ਸਾਂਝਾ ਕਰਦੀ ਹਾਂ ਪਰ ਇੱਕ ਛੋਟੀ ਜਿਹੀ ਝਲਕ ਮੈਂ ਤੁਹਾਨੂੰ ਉਹਨਾਂ ਦੀ ਦਿਖਾਉਣਾ ਚਾਹਾਂਗੀ ਵੀ ਜਿਹੜੇ ਉਹ ਵੀ ਹੈ ਨੇ ਉਹ ਵੀ ਮਾਲਵੇ ਜ਼ਿਲ੍ਹੇ ਤੋਂ ਬਿਲੋਂਗ ਕਰਦੇ ਨੇ ਅਤੇ ਆਓ ਦੇਖਦੇ ਹਾਂ ਇਸ ਵੀਡੀਓ ਦੇ ਵਿੱਚ ਉਹ ਸਾਨੂੰ ਕੀ ਸੁਨੇਹਾ ਦਿੰਦੇ ਨੇ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਮੈਂ ਗਿਆਨੀ ਦਰਸ਼ਨ ਸਿੰਘ ਸੋ ਮਾਲਵੇ ਦੇ ਇਤਿਹਾਸਕ ਪਿੰਡ ਰੋਡੇ ਤੋਂ ਪੰਜਾਬ ਔਰ ਮੈਂ ਦੇਖ ਰਿਹਾ ਜੋ ਭਾਵੇਂ ਕਿ ਮੈਂ ਇੱਥੇ ਪੱਕਾ ਨਹੀਂ ਰਹਿੰਦਾ ਅਤੇ ਮੈਂ ਪੰਜਾਬ ਜਾਂਦਾ ਆਉਂਦਾ ਵਾਂ ਇੱਥੇ ਵੀ ਆਉਂਦਾ ਕਨੇਡਾ ਅਮੈਰੀਕਾ ਵਗੈਰਾ ਅਤੇ ਪੰਜਾਬ ਜ਼ਿਆਦਾ ਰਹਿੰਦਾ 6-6 ਮਹੀਨੇ 7-7 ਮਹੀਨੇ ਪਰ ਪਹਿਲਾਂ ਨਾਲੋਂ ਦੇਖੀਦਾ ਹੈ ਵੀ ਗੁਰੂ ਸਾਹਿਬ ਸਾਹਿਬ ਕੁਮਾਰ ਪੁੱਤਰਾਂ ਦੇ ਦਾਨੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਨੇ ਜੋ ਮਾਲਵੇ ਨੂੰ ਵਰ ਦਿੱਤੇ ਸਨ ਕੁਰਬਾਨੀਆਂ ਦੇਣ ਤੋਂ ਬਾਅਦ ਮਾਲਵੇ ਵਿੱਚ ਚਰਨ ਪਾਏ ਉਹਨਾਂ ਕਿਹਾ ਸੀ ਇਹ ਮਾਲਵਾ ਜਿਹੜਾ ਗੁਰੂ ਕਾ ਮਾਲਵਾ ਮਾਲੋ ਮਾਲ ਹੋ ਗਿਆ ਉਹਦੇ ਮੁਤਾਬਕ ਪਹਿਲਾਂ ਤੋਂ ਜੋ ਵੇਖੀਏ 25-30 ਸਾਲਾਂ ਤੋਂ ਪਹਿਲਾਂ ਤੋਂ ਅੱਜ ਬਹੁਤ ਜ਼ਿਆਦਾ ਫਰਕ ਹੈ ਪਹਿਲਾਂ ਬਹੁਤ ਜ਼ਿਆਦਾ ਟਿੱਬੇ ਸਨ ਅਤੇ ਆਮ ਹੀ ਲੋਕਾਂ ਦੇ ਬਠਿੰਡੇ ਤਾਂ ਰੇਤਾ ਉੱਡਦਾ ਜਿੱਦਾਂ ਮੋਗਾ ਸਾਡਾ ਅਤੇ ਮੋਗਾ ਜ਼ਿਲ੍ਹਾ ਸਾਨੂੰ ਪੈਂਦਾ ਹੈ ਅਤੇ ਉਹਦੇ ਵਿੱਚ ਆਮ ਹੀ ਅਸੀਂ ਛੋਟੇ ਛੋਟੇ ਹੁੰਦੇ ਸੁਣਦੇ ਰਹੇ ਹਾਂ ਮੋਗਾ ਤਾਂ ਚਾਹ ਜੋਗਾ ਜੀ ਪਰ ਅੱਜ ਵੇਖੀਏ ਤਾਂ ਬਹੁਤ ਜ਼ਿਆਦਾ ਤਰੱਕੀ ਕੀਤੀ ਮੋਗੇ ਨੇ ਜਿੱਦਾਂ ਉਹਦੇ ਵਿੱਚ ਫਲਾਈਓਵਰ ਬਣ ਗਏ ਆ ਅਤੇ ਰੋਡ ਵੀ ਬਹੁਤ ਸੋਹਣੇ ਆ ਹਰ ਇੱਕ ਪੱਖੋਂ ਬਹੁਤ ਜ਼ਿਆਦਾ ਤਰੱਕੀ ਆ ਅੱਜ ਕੱਲ੍ਹ ਇਹ ਮੋਗਾ ਸਭ ਕਾਸੇ ਜੋਗਾ ਬਣ ਗਿਆ ਅਤੇ ਬਠਿੰਡਾ ਜਿਹੜਾ ਉਹ ਇੰਨੀ ਜ਼ਿਆਦਾ ਉਹਨੇ ਤਰੱਕੀ ਕੀਤੀ ਹੈ ਜਿੱਦਾਂ ਮਤਲਬ ਅੱਜ ਉੱਥੇ ਥਾਂ ਲੋਕ ਲੱਭਦੇ ਆ ਰਹਿਣ ਵਾਸਤੇ ਉਹਨਾਂ ਨੂੰ ਥਾਂ ਨਹੀਂ ਲੱਭ ਰਹੀ ਇੰਨੀ ਤਰੱਕੀ ਮਤਲਬ ਹਰ ਇੱਕ ਪੱਖੋਂ ਹੋਈ ਹੈ ਇਸੇ ਤਰ੍ਹਾਂ ਦਮਦਮਾ ਸਾਹਿਬ ਆ ਮਾਲਵੇ ਦਾ ਸੋ ਗੁਰੂ ਕਾਂਛੀ ਆ ਉੱਥੇ ਏਡੀ ਵੱਡੀ ਯੂਨੀਵਰਸਿਟੀ ਬਣ ਰਹੀ ਹੈ ਜਿਹਦੇ ਵਿੱਚ 17 ਤਰ੍ਹਾਂ ਦੀਆਂ ਭਾਸ਼ਾਵਾਂ ਦਾ ਮਤਲਬ ਵਿਦਿਆਰਥੀਆਂ ਨੂੰ ਸਟੂਡੈਂਟਾਂ ਨੂੰ ਨੌਲੇਜ ਦਿੱਤੀ ਜਾ ਰਹੀ ਹੈ ਸੋ 5 ਅਰਬ ਰੁਪਇਆ ਲਾ ਕੇ ਇਸ ਕਰਕੇ ਮਾਲਵੇ ਨੇ ਪਹਿਲਾਂ ਨਾਲੋਂ ਇੰਨੀ ਜ਼ਿਆਦਾ ਤਰੱਕੀ ਹੋਈ ਹੈ ਪਹਿਲਾਂ ਤਾਂ ਮਤਲਬ ਹੁਣ ਜਿਹੜੇ ਪਿੰਡਾਂ ਵਿੱਚ ਸਫਾਈ ਵਾਲੇ ਲੋਕਾਂ ਦਾ ਬਹੁਤ ਖਿਆਲ ਹੈ ਔਰ ਪਹਿਲਾਂ ਲੋਕ ਪੜ੍ਹਾਈ ਵੱਲ ਵੀ ਇੰਨਾ ਖਿਆਲ ਨਹੀਂ ਦਿੰਦੇ ਸੀ ਮਾਲਵੇ ਦੇ ਪਰ ਹੁਣ ਬਹੁਤ ਜ਼ਿਆਦਾ ਪੜ੍ਹਾਈ ਵੱਲ ਵੀ ਲੋਕਾਂ ਨੇ ਆਪਣੇ ਬੱਚਿਆਂ ਨੂੰ ਆਪ ਖਿਆਲ ਕਰਦੇ ਆ
ਸੋ ਜਿਵੇਂ ਪ੍ਰਾਈਵੇਟ ਸਕੂਲ ਆ ਉਹਨਾਂ ਵਿੱਚ ਵੀ ਵੱਧ ਤੋਂ ਵੱਧ ਸੋ ਖਰਚ ਕਰਕੇ ਲੋਕ ਆਪਣੇ ਬੱਚਿਆਂ ਨੂੰ ਪੜ੍ਹਾ ਰਹੇ ਆ ਔਰ ਪਿੰਡਾਂ ਵਿੱਚ ਸਫਾਈ ਵੀ ਪਹਿਲਾਂ ਨਾਲੋਂ ਬਹੁਤ ਜ਼ਿਆਦਾ ਔਰ ਬਹੁਤ ਸੁੰਦਰ ਪਿੰਡ ਸ਼ਹਿਰਾਂ ਵਰਗੇ ਆ ਸੋ ਅੱਜ ਤੋਂ 20-25 ਸਾਲ ਪਹਿਲਾਂ ਤਾਂ ਨਿੱਕੀ ਨਿੱਕੀ ਚੀਜ਼ ਸਾਨੂੰ ਸ਼ਹਿਰ ਲੈਣ ਜਾਣਾ ਪੈਂਦਾ ਸੀ ਪਰ ਅੱਜ ਪਿੰਡਾਂ ਵਿੱਚ ਹੀ ਸਭ ਕੁਝ ਮਿਲ ਰਿਹਾ ਇੰਨੀ ਤਰੱਕੀ ਪਿੰਡਾਂ ਨੇ ਕੀਤੀ ਹੈ ਬੜੀ ਚੜ੍ਹਦੀ ਕਲਾ ਹੈ ਬੜੇ ਲੋਕ ਹਿੰਮਤੀ ਮਿਹਨਤੀ ਹਨ ਔਰ ਘਰ ਵੀ ਬਹੁਤ ਸੁੰਦਰ ਆ ਸਫਾਈ ਵੀ ਬਹੁਤ ਰੱਖਦੇ ਆ ਸੋ ਉਹ ਏ ਸੀ ਭਾਈ ਦਰਸ਼ਨ ਸਿੰਘ ਜੀ ਦੇ ਵਿਚਾਰ ਜੋ ਮਾਲਵੇ ਬਾਰੇ ਉਹਨਾਂ ਨੇ ਸਾਡੇ ਨਾਲ ਸਾਂਝੇ ਕੀਤੇ ਤੇ ਮੈਨੂੰ ਲੱਗਦਾ ਇੱਕ ਛੋਟੀ ਜਿਹੀ ਬ੍ਰੇਕ ਲੈ ਲੈਣੀ ਚਾਹੀਦੀ ਹੈ ਤੁਸੀਂ ਕਰੋ ਫੇਸਬੁੱਕ ਦਾ ਪੇਜ ਕੁਝ ਤੇਰੀਆਂ ਕੁਝ ਮੇਰੀਆਂ KTKM ਲਾਈਕ ਤੇ ਮੈਂ ਲੈ ਕੇ ਆਈ ਇੱਕ ਛੋਟਾ ਜਿਹਾ ਬ੍ਰੇਕ हाथों की अपनी दास्तां होती है कभी सृष्टि तो कभी विनाश ये देखती है कभी ये सहारा तो कभी विश्वास सदियों से ये खिलाए पीढ़ियों को निवाला और हर निवाले में हो शक्ति भोग आटा जब हाथों से खिलानी है दो वक्त की रोटी तो वो जरूर हो शक्ति भोग आटे से बनी अपने देश का नंबर वन आटा मिस्टिक ब्रोकरेज तो हाड़िया कार इंश्योरेंस संबंधी जरूरत का इको एक सॉल्यूशन जो करता है तो हाड़ी बचत ब्लैक कार्ड ग्रीन कार्ड ते लाइब्रेरी विच अपनी इंश्योरेंस नो रिन्यू करवाने तो पहला एक बार जरूर मिलो टैक्सी ते लिमोजीन दे स्पेशलिस्ट मेडिलियन सिंह फाइनेंस फैसिलिटी भी अवेलेबल है असि करांगे से तो हाड़ी मनी किसी भी जानकारी ले कॉल करो 718-349-7610 ते कांटेक्ट करो फरवरी 2014 दी इंडिविजुअल मेडिलियन ऑक्शन ले कुनाल ज्वेलर दे गहने वाह पई वाह क्या कहने गहनियां नाल भर ले जाओ घरवाली नु होर बनाओ कुनाल ज्वेलर ते आओ गहनियां नाल सज तज के बागो बाग हो जाओ असि तुहाडी पसंद दे 22 अते 24 कैरेट दे कड़े चेन क्वाइंस डायमंड कट बैंगल्स ऑर्डर ते तैयार करदे हां गहनियां दी रिपेयर भी इत्थे ही करदे हां ਤੁਸੀਂ ਆਪਣੀ ਰਾਸ਼ੀ ਦੇ ਬਰ ਸਟੋਨ ਵੀ ਖਰੀਦ ਸਕਦੇ ਹੋ ਇਸ ਤੋਂ ਇਲਾਵਾ ਸਾਡੇ ਕੋਲ ਡਾਇਮੰਡ ਜੁਐਲਰੀ ਦੀ ਇੱਕ ਤੋਂ ਵੱਧ ਇੱਕ ਵੈਰਾਈਟੀ ਹੈ ਹੋਰ ਜਾਣਕਾਰੀ ਲਈ ਬਿੱਟੂ ਨੂੰ ਹੁਣੇ ਕਾਲ ਕਰੋ 718-478-7200 ਯਾਦ ਰੱਖੋ ਕੁਨਾਲ ਜੁਐਲਰ 37-08 74 ਸਟਰੀਟ ਜੈਕਸਨ ਹਾਈਟਸ ਨਿਊਯਾਰਕ For all your legal matters, including immigration, bankruptcy and credit card problems, divorce and family law, landlord and tenant matters, criminal and personal injury, call Gahee & Associates for a free initial personal consultation at 718-263-5999. जब कोई बात बिगड़ जाए, जब कोई मुश्किल आ जाए, तब हम आपका साथ देंगे. Anytime you have a complex immigration matter, remember, मैं हूँ ना. अंबा ज्वेलर हर किसी दी पहली पसंद वेस्टर्न ते ट्रेडिशनल ज्वेलरी दी वैरायटी दी है परमार हर तरह दी पार्टी वेडिंग ओकेजन ले तुहानू करदा है तैयार नाल ही अवेलेबल हन 24 कैरेट गोल्ड कॉइंस ते स्पेशल गिफ्ट्स अंबा ज्वेलर्स 3713 74th स्ट्रीट जैक्सन हाइट्स न्यूयॉर्क फोन 718-639-2300 अपने देश की सभ्यता अपने ही लोग अपनी मातृभूमि आपके पास लाते हुए अपने देश की हर ग्रोसरी आपका अपना अपना बाजार अपना बाजार कैश एंड कैरी विद लोकेशंस इन न्यूयॉर्क एंड न्यू जर्सी जसप्रीत सिंह अटॉर्नी एट लॉ For all your immigration matters, asylum cases, deportation, family law, divorce, bankruptcy, entertainment visas, green card, etc., please contact the law offices of Jaspreet Singh. With over 15 years of experience, we have handled many critical cases. We have four offices conveniently located in New York, Fremont, Sacramento, and Fresno. For free consultation, please contact 718-533-8444, 510-657-6444, 559-271-5511, 916-372-4448.
ओबामा केयर अनुसार 2014 के शुरू तो अमेरिकन्स लिए हेल्थ इंश्योरेंस करवाना लाजमी कर दिया गया है। जेकर तुहानूं पहलां तो ही कोई हेल्थ इशू है तद भी इंश्योरेंस कंपनी वालों इंश्योरेंस देने लिए तुहानूं मना नहीं किया जाएगा। पंजाब इंश्योरेंस के सर्टिफाइड एडवाइजर तुहानूं सही अते वधिया प्लान लैण च पूरी मदद करनगे जिसकी कोई फीस नहीं होएगी। ओबामा केयर विच एनरोल होने की डेडलाइन 31 मार्च 2014 है। सो अमेरिका के किसी भी शहर साडा प्रोग्राम देख रहे हो ओबामा केयर हेल्थ इंश्योरेंस करवाने लिए पंजाब इंश्योरेंस के नंबर पर हुने कॉल करो। मेलियां दे विच पूरी चढ़ाई है छपार दी, मंडी गोबिंदगढ़ भी मुहारी है व्यापार दी, शहर बठिंडा बन गया है पछाण मालवे दी, भंगड़ा गिद्दा खेड कबड्डी शान मालवे दी। भाई किन्ना कुछ हैगा ना मालवे दे विच। इसे नाल मैं लैनी अगली कॉल ते देखदे हां अगले कॉलर की कहंदे ने। हेलो हेलो सत श्री अकाल जी, थोड़ी कॉल लग गई है। चलो जी तुसी प्रोग्राम देखो असी अगली कॉल लेने हैं। हेलो हेलो सास्त्रीकाल जी। सास्त्रीकाल जी, कौन गल कर रहे हो? मैं हरचरण सिंह कर रहा सी। हाँ जी सर, की कहना चाहते हो? हाँ जी मैं हेलो अपना अरीफ जी ना गल करनी चाहूंगा। हाँ जी मैं रीत गल कर रही हूँ, की कहना चाहते हो? अरीफ जी, हाँ जी रीत जी हेलो। हाँ जी हाँ जी। रेगिस्तान ते टिब्बे ते अपना वन ते अपना श्री ए दरख्त हुंदे सी जी। ओके। मैं अज तो 47 दी गल तुहानूं दस रिहा। अच्छा जी। 47 हां जी ते उदो कच्चे रस्ते हुंदे सी, ऊठ बग्गियां ते अपना घोड़ियां दी सवारी ते इहो जे हुंदे सी ते इक फौजी जिहड़े हुंदे सी अपना ट्रक वड्डे, हां जी ਉਹਨਾਂ ਨੂੰ ਦੁਬਾਰਾ ਠੀਕ ਕਰਕੇ ਤੇ ਉਹ ਉਹਨਾਂ ਜੀਪਾਂ ਜੀਪਾਂ ਕਹਿੰਦੇ ਹੁੰਦੇ ਸੀ। ਅੱਛਾ ਜੀ। ਉਹ ਉਦੋਂ ਚੱਲਦੇ ਹੁੰਦੇ ਸੀ, ਉਹੀ ਸਵਾਰੀਆਂ ਦੇ ਸਾਧਨ ਸੀ, ਆਮ ਬੱਸਾਂ ਰੇਲਾਂ ਦੇ ਘੱਟ ਸਵਾਰੀਆਂ ਹੁੰਦੀਆਂ ਸੀ ਤੇ ਜਾਂ ਉੱਥੇ ਬੂਟਿਆਂ ਦੇ ਉੱਤੇ ਸਵਾਰੀ ਕਰਕੇ ਤੇ ਇੱਕ ਦੂਜੇ ਵਿਆਹਾਂ ਜਾਣਾ। ਲੋਕਾਂ ਨੇ ਜਨਾਨੀਆਂ ਨੇ ਘੱਗਰੇ ਪਾਇਆ ਕਰਨੇ ਜੀ ਤੇ ਆਪਣਾ ਕੌੜ ਤੁਮੇ ਚਿੱਬੜ ਤੇ ਬਾਜਰਾ ਇਹ ਚੀਜ਼ਾਂ ਉੱਥੇ ਹੁੰਦੀਆਂ ਸੀ। Okay. ਬਾਕੀ ਇਹ ਆ ਵੀ ਤਿਉਹਾਰ ਬੜੇ ਆਪਣਾ ਢੰਗ ਨਾਲ ਮਨਾਉਂਦੇ ਹੁੰਦੇ ਸੀ ਤੇ ਜਿਹੜੇ ਵਿਆਹ ਹੁੰਦੇ ਸੀ ਵਿਆਹਾਂ ਵਿੱਚ ਵੱਡੇ ਵੱਡੇ ਪਰਾਤ ਵਿੱਚ ਐਡੇ ਐਡੇ ਮੋਟੇ ਲੱਡੂ ਉਹ ਭਰ ਕੇ ਰੱਖ ਦਿੰਦੇ ਹੁੰਦੇ ਸੀ ਆਏ ਗਏ ਮੇਲਿਆਂ ਵਾਸਤੇ ਤੇ ਹਫ਼ਤਾ ਹਫ਼ਤਾ ਵਿਆਹ ਚੱਲਦੇ ਹੁੰਦੇ ਸੀ। ਛੱਪੜ ਬੜੇ ਹੁੰਦੇ ਸੀ ਤੇ ਡਿੱਗੀਆਂ ਹੁੰਦੀਆਂ ਸੀ ਸਕੂਲਾਂ ਦੇ ਵਿੱਚ ਜਿਨ੍ਹਾਂ ਵਿੱਚੋਂ ਬੱਚੇ ਪਾਣੀ ਪੀਂਦੇ ਹੁੰਦੇ ਸੀ, ਪੌੜੀ ਦੇ ਉੱਤੇ ਬਹਿ ਜਾਣਾ, ਪੌੜੀ ਤੋਂ ਥੱਲੇ ਮੂੰਹ ਕਰਕੇ ਤੇ ਪਾਣੀ ਨਾਲ ਪੀਣਾ, ਉੱਪਰ ਮੱਛਰ ਹੋਣਾ ਉਹਨੂੰ ਹੱਥ ਨਾਲ ਪਾਸੇ ਕਰ ਦੇਣਾ। ਕਿੰਨੀਆਂ ਪੁਰਾਣੀਆਂ ਯਾਦਾਂ ਤਾਜ਼ੀਆਂ ਹੋ ਗਈਆਂ ਨੇ ਤੁਹਾਡੀਆਂ ਤੇ। ਹਾਂਜੀ ਹਾਂਜੀ, ਨਹਿਰਾਂ ਦੇ ਪਾਣੀ ਹੁੰਦੇ ਸੀ ਤੇ ਉਹ ਵੀ ਬਹੁਤ ਘੱਟ ਸੀ। ਅੱਛਾ। ਤੇ ਸਕੂਲਾਂ ਦੇ ਵਿੱਚ ਬੱਚੇ ਪੜ੍ਹਦੇ ਹੁੰਦੇ ਸੀ ਤੇ ਗਰਮੀ ਬੜੀ ਹੁੰਦੀ ਸੀ ਤੇ ਫਿਰ ਵੀ ਬਸ ਬਹੁਤ ਸੋਹਣਾ ਮਾਹੌਲ ਹੁੰਦਾ ਸੀ, ਖਾਣ ਪੀਣ ਵਾਧੂ ਹੁੰਦਾ ਸੀ। ਜੇ ਕਿਤੇ ਗੁਰਦੁਆਰੇ ਜਾਣਾ ਤੇ ਉਹਨਾਂ ਨੇ ਪਰਾਈਆਂ ਬਹੀਆਂ ਰੋਟੀਆਂ ਦੁੱਧ ਦੇ ਵਿੱਚ ਪਾ ਕੇ ਤੇ ਖੀਰ ਬਣਾ ਕੇ ਖਵਾਇਆ ਕਰਨੀ। ਅੱਛਾ ਜੀ, ਰੋਟੀਆਂ ਦੁੱਧ ਪਾ ਕੇ ਖੀਰ ਵੀ ਬਣਦੀ ਸੀ? ਹਾਂਜੀ ਹਾਂਜੀ। ਤੇ ਬਾਜਰੇ ਦੀ ਰੋਟੀ ਹੋਣੀ ਉਹ ਵਿੱਚ ਪਾ ਲੈਣੀ ਤੇ ਬਾਕੀ ਗੱਲ ਇਹ ਆ ਵੀ ਉਸ ਟਾਈਮ ਦਾ ਤੇ ਹੁਣ ਦੇ ਟਾਈਮ ਦਾ ਬਹੁਤ ਫਰਕ ਆ ਮਾਲਵੇ ਦਾ। ਬਿਲਕੁਲ ਹਾਂਜੀ, ਹੁਣ ਤਾਂ ਹਜ਼ਾਰਾਂ ਗੁਣਾ ਚੇਂਜ ਹੋ ਚੁੱਕਾ ਹੈ ਜੀ। ਹਾਂਜੀ, ਤੁਸੀਂ 47 ਜਾ ਕੇ ਇਮਤਿਹਾਨ ਦੇਣਾ ਹੁੰਦਾ ਸੀ ਸਕੂਲ ਵੱਡੇ ਚ ਪ੍ਰਾਇਮਰੀ ਸਕੂਲਾਂ ਵਾਲਿਆਂ ਨੂੰ। ਹਾਂਜੀ ਹਾਂਜੀ, ਤੇ ਉੱਥੇ ADA ਆਉਂਦੇ ਹੁੰਦੇ ਸੀ,
ਉਹ ਇਮਤਿਹਾਨ ਲੈਂਦੇ ਸੀ ਤੇ ਉਹ ਬੱਚਿਆਂ ਨੂੰ ਕਹਿ ਦਿੰਦੇ ਸੀ ਚਲੋ ਅਗਲੇ ਟਾਟਾਂ ਤੇ ਹੋ ਜਾਓ ਆਹ ਟਾਟ ਵਿਛਾ ਕੇ ਤੇ ਉਦੋਂ ਪੜ੍ਹਦੇ ਹੁੰਦੇ ਸੀ ਤੇ ਪੰਜਵੀਂ ਤੱਕ ਤਾਂ ਜਿਹੜਾ ਹੈਗਾ ਉਹ ਟਾਟ ਦੇ ਉੱਤੇ ਹੀ ਪੜ੍ਹਦੇ ਰਹੇ ਆ ਜੀ ਅੱਛਾ ਜੀ ਹਾਂਜੀ ਤੇ ਬਾਕੀ ਉਸ ਟਾਈਮ ਦੇ ਉੱਤੇ ਡਾਕੂ ਤੇ ਡਕੈਤ ਵਗੈਰਾ ਬਹੁਤ ਹੁੰਦੇ ਸੀ ਬਹੁਤ ਹੁੰਦੇ ਸੀ ਹਾਂਜੀ ਹਾਂਜੀ ਕਿਉਂਕਿ ਜੰਗਲ ਹੀ ਸੀ ਸਾਰਾ ਤਕਰੀਬਨ ਕੱਚੇ ਰਸਤੇ ਸੀ ਕੋਈ ਘੱਟ ਹੀ ਆਉਂਦਾ ਜਾਂਦਾ ਦਿਨ ਦੇ ਵਿੱਚ ਸਫ਼ਰ ਕਰਦਾ ਸੀ ਰਾਤ ਨੂੰ ਕੋਈ ਸਫ਼ਰ ਨਹੀਂ ਕਰਦਾ ਹਾਂਜੀ ਹਾਂਜੀ ਇੱਥੇ ਮੈਂ ਵੀ ਪੜਿਆ ਸੀ ਹਾਂਜੀ ਜੰਡ ਤੇ ਆਪਣਾ ਮਲੇ ਤੇ ਪੇਰ ਹੁੰਦੇ ਛੋਟੇ ਇਹ ਹੁੰਦੇ ਸੀ ਤੇ ਉਹਨਾਂ ਵਿੱਚ ਲੁਕ ਲੱਗ ਜਾਂਦੇ ਸੀ ਡਾਕੂ ਹਾਂਜੀ ਹਾਂਜੀ ਇਹੋ ਜਿਹਾ ਮਾਹੌਲ ਹੁੰਦਾ ਸੀ ਜੀ ਬਹੁਤ ਬਹੁਤ ਸ਼ੁਕਰੀਆ ਵੀ ਤੁਸੀਂ ਤੇ 47 ਦੀ ਗੱਲ ਯਾਦ ਕਰਵਾ ਦਿੱਤੀ ਮੈਨੂੰ ਲੱਗਦਾ ਅਸੀਂ ਤੇ ਉਦੋਂ ਪੈਦਾ ਵੀ ਨਹੀਂ ਸੀ ਹੋਏ ਮਾਲਵਾ ਉਦੋਂ ਦੇਖਣ ਵਾਲਾ ਸੀ ਜੀ ਬੜੇ ਬੜੇ ਖੁੱਲੀਆਂ ਜ਼ਮੀਨਾਂ ਸੀ ਤੇ ਬਸ ਇਹ ਹੈ ਥੈਂਕ ਯੂ ਸੋ ਮਚ ਬਹੁਤ ਕੁਝ ਦੱਸ ਦਿੱਤਾ ਤੁਸੀਂ ਜੀ ਸਤਿ ਸ਼੍ਰੀ ਅਕਾਲ ਤੁਹਾਡਾ ਪ੍ਰੋਗਰਾਮ ਬਹੁਤ ਸੋਹਣਾ ਤੇ ਬਹੁਤ ਸੋਹਣੇ ਮਸਲੇ ਲਿਆਉਂਦੇ ਜੀ ਬਹੁਤ ਵਧੀਆ ਥੈਂਕ ਯੂ ਜੀ ਸਤਿ ਸ਼੍ਰੀ ਅਕਾਲ ਲਓ ਜੀ ਸਮਾਂ ਬਿਲਕੁਲ ਨਹੀਂ ਗਵਾਉਣਾ ਅਸੀਂ ਅਗਲੀ ਕਾਲ ਲੈ ਲਈਏ ਹੈਲੋ ਹੈਲੋ ਰੀਤ ਸਤਿ ਸ਼੍ਰੀ ਅਕਾਲ ਇੰਦੂ ਜੀ ਕੀ ਹਾਲ ਹੈ ਬਸ ਬੈਟਰ ਹੈ ਤਬੀਅਤ ਠੀਕ ਹੈ ਬੜੇ ਦਿਨਾਂ ਬਾਅਦ ਯਾਰ ਥੈਂਕ ਯੂ ਹੈਪੀ ਲੋਹੜੀ ਲੋਹੜੀ ਹੈਪੀ ਮਾਘੀ ਥੈਂਕ ਯੂ ਥੈਂਕ ਯੂ ਥੈਂਕ ਯੂ ਕਿੱਥੇ ਸੀ ਇੰਨੇ ਦਿਨਾਂ ਦੇ ਤਬੀਅਤ ਠੀਕ ਹੈ ਨਾ ਕਿਹੜੀ ਗੱਲ ਫਟਾਫਟ ਯਾਦ ਆਈ ਤੁਹਾਨੂੰ ਮੈਨੂੰ ਇੰਨਾ ਕੁਛ ਤਾਂ ਯਾਦ ਨਹੀਂ ਪਰ ਮੈਂ ਇਹ ਦੱਸਣਾ ਚਾਹੁੰਦੀ ਹਾਂ ਵੀ ਆਪਣੇ ਜਿਹੜੇ ਸਭ ਤੋਂ ਬੈਸਟ ਪੰਜਾਬੀ ਦੇ ਸਿੰਗਰ ਨੇ ਕੀ ਨਾ ਉਸਦਾ ਆਪਣੇ ਗੁਰਦਾਸ ਮਾਨ ਜੀ ਮੈਨੂੰ ਤਾਂ ਵੀ ਨੀ ਪਤਾ ਕਿ ਉਹਨਾਂ ਦੇ ਨਾਂ ਅੱਗੇ ਬਾਬਾ ਜੀ ਕਦੋਂ ਲੱਗ ਗਿਆ ਅੱਛਾ ਜੀ ਉਹ ਆਪਣੇ ਗਿੱਦੜ ਵਹੇ ਦੇ ਹੈਗੇ ਨੇ ਹਾਂਜੀ ਗਿੱਦੜ ਵਹੇ ਦੇ ਚਾਚਾ ਜੀ ਮੈਜਿਸਟ੍ਰੇਟ ਹੁੰਦੇ ਸੀਗੇ ਤੇ ਆਪਣੇ ਮਤਲਬ ਵੀ ਮੈਂ ਦੱਸਣਾ ਚਾਹੁੰਦੀ ਹਾਂ ਕਿ ਇਹ ਆਪਣੇ ਸਭ ਤੋਂ ਵੱਡੇ ਸਭ ਤੋਂ ਬੈਸਟ ਸਿੰਗਰ ਨੇ ਜਿਹੜੇ ਗੁਰਦਾਸ ਮਾਨ ਜੀ ਗਿੱਦੜ ਵਹੇ ਮਾਲਵੇ ਦੇ ਨੇ ਹਾਂਜੀ ਤੇ ਮੈਂ ਜਿਹੜੀ ਆਪ ਹੈਗੀ ਆ ਮੇਰਾ ਜਨਮ ਸੰਗਰੂਰ ਦਾ ਦਾਦਾ ਜੀ ਸੀਗੇ ਉਹ ਬਰਨਾਲੇ ਦੇ ਸੀਗੇ ਤੇ ਬਰਨਾਲੇ ਦੀਆਂ ਮੇਰੀਆਂ ਬਹੁਤ ਯਾਦਾਂ ਨੇ ਵੀ ਇੰਦੂ ਜੀ ਨਾਲ ਗੱਲ ਕਰਦੇ ਆ ਪੁੱਛਦੇ ਆ ਹੋਰ ਮਾਲਵੇ ਦਾ ਉਹਨਾਂ ਨੂੰ ਕੀ ਯਾਦ ਆਇਆ ਤੇ ਮੈਂ ਲੈ ਕੇ ਆਈ ਛੋਟਾ ਜਿਹਾ ਬ੍ਰੇਕ ਪੱਪੂ ਸਵੀਟਸ ਵਾਹ ਬਈ ਵਾਹ ਅਸੀਂ ਕਰਦੇ ਹਾਂ ਵੈਜੀਟੇਰੀਅਨ ਅਤੇ ਨਾਨ ਵੈਜੀਟੇਰੀਅਨ ਖਾਣੇ ਦੀ ਕੇਟਰਿੰਗ ਮਿਠਾਈਆਂ $3.99 a pound ਆਲਵੇਸ ਫਰੈਸ਼ ਬਫੇ sitting capacity for 50 people occasion chai koi bhi hove yaad rakho pappu sweets for more information call pappu sweets we are located at major intersection billion parkway pressler drive ਪੰਜਾਬੀ ਭਰਾਵਾਂ ਦਾ ਟਰੱਕ ਡਰਾਈਵਿੰਗ ਸਕੂਲ ਮੋਡੈਸਟੋ ਕੈਲੀਫੋਰਨੀਆ ਵਿੱਚ ਲਾਇਸੈਂਸ 100% ਗਾਰੰਟੀ ਰਿਹਾਇਸ਼ ਅਤੇ ਏਅਰਪੋਰਟ ਤੋਂ ਪਿਕਅਪ ਫ੍ਰੀ ਕਾਲ ਕਰੋ ਅਵਤਾਰ ਸਿੰਘ ਚੱਠਾ ਨੂੰ 209-404-84 Jewels, Bansal Group.
Preet Furniture of Punjab Nawashahar proudly announces their brand new showroom. Come and see variety of furniture for living room, dining room, bedroom, kids room, office furniture and more. Buy ready-made or custom-made, Preet Furniture can do it all. Te apni pasand da furniture kharido. Balinder Singh jinu aaj ji call karo 718-849-4530 or 917-774-8566. Preet Furniture. Tax problem? No problem. Computex INC आओ ते अपने टैक्सां दा मसला सुलझाओ. Computex INC business अते personal income tax. असी payroll and certified payroll taxes, MTA taxes, workers compensation, bookkeeping आदि भी करदे हां. Computex INC हर वेले तुहाडी सेवा दे विच हाजिर है. 20 सालां दा तजर्बा. We cover all 50 states. असी पंजाबी, उर्दू अते होर भी भाषा बोलदे हां. ਵਧੇਰੀ ਜਾਣਕਾਰੀ ਲਈ ਸਾਨੂੰ ਕੰਟੈਕਟ ਕਰੋ 718-371-5555 718-426-56. America's favorite fashion store, Sahil. Visit our showrooms in Chicago and New Jersey or online at www.sahil.com. Mystic Brokerage, tuhadiyan car insurance sambandhi zarurtaan da ikko ik solution. Jo karda hai tuhadi budget, black cards, green cards, te library vich. Apni insurance nu renew karwan to pehla ik vaar zarur milo. ਟੈਕਸੀ ਤੇ ਲਿਮੋਜ਼ੀਨ ਦੇ ਸਪੈਸ਼ਲਿਸਟ ਮੈਡੀਲੀਅਨਸ ਲਈ ਫਾਈਨੈਂਸ ਫੈਸਿਲਿਟੀ ਵੀ ਅਵੇਲੇਬਲ ਹੈ ਅਸੀਂ ਕਰਾਂਗੇ ਸੇਫ ਤੁਹਾਡੀ ਮਨੀ ਕਿਸੇ ਵੀ ਜਾਣਕਾਰੀ ਲਈ ਕਾਲ ਕਰੋ 718-349-7610 ਤੇ ਕੰਟੈਕਟ ਕਰੋ ਫਰਵਰੀ 2014 ਦੀ ਇੰਡੀਵਿਜੁਅਲ ਮੈਡੀਲੀਅਨ ਆਕਸ਼ਨ ਲਈ ਬੰਦਾ ਮਿਲਦਾ ਹੈ ਫਟਾਕ ਜਿੱਥੇ ਯਾਰੋ ਬਠਿੰਡੇ ਦਾ ਕਹਿੰਦੇ ਨੇ ਕੋਈ ਤੋੜ ਨਹੀਂ ਉੱਥੇ ਰੋਪੜ ਜਿੰਦੇ ਦਾ ਬਈ ਕਿੰਨਾ ਕੁਝ ਹੁੰਦਾ ਹੈ ਨਾ ਬਠਿੰਡਾ ਮਾਲਵਾ ਮਾਝੇ ਦੇ ਵਿੱਚ ਕਿੰਨੇ ਛੋਟੇ ਛੋਟੇ ਜ਼ਿਲ੍ਹੇ ਛੋਟੇ ਛੋਟੇ ਪਿੰਡ ਛੋਟੀਆਂ ਛੋਟੀਆਂ ਯਾਦਾਂ ਜੁੜੀਆਂ ਹੁੰਦੀਆਂ ਨੇ ਇਹ ਤੁਕਾਂ ਅਤੇ ਇਸ ਦੇ ਨਾਲ ਪਹਿਲੀਆਂ ਤੁਕਾਂ ਜਿਹੜੀਆਂ ਮੈਂ ਤੁਹਾਡੇ ਨਾਲ ਸਾਂਝੀਆਂ ਕੀਤੀਆਂ ਸੀ ਉਹ ਸਾਨੂੰ ਭੇਜੀਆਂ ਸੀ ਮੇਰੇ ਵੱਡੇ ਵੀਰ ਸੋਢੀ ਰਾਣੀਪੁਰ ਜੀ ਨੇ ਪਰ ਇਸ ਦੇ ਨਾਲ ਜਦੋਂ ਅਸੀਂ ਗੱਲ ਕਰਦੇ ਹਾਂ ਮਾਲਵੇ ਦੀ ਅਤੇ ਅਸੀਂ ਬੈਠੇ ਹਾਂ ਅਮੈਰੀਕਾ ਦੀ ਧਰਤੀ ਦੇ ਉੱਤੇ ਜਾਣਾ ਅਸੀਂ ਮਾਲਵੇ ਹੈਗਾ ਜਾਣਾ ਅਸੀਂ ਦੁਆਬੇ ਹੈਗਾ ਜਾਣਾ ਅਸੀਂ ਮਾਝੇ ਹੈਗਾ ਵੀ ਜਾਵਾਂਗੇ ਕਿਵੇਂ ਹੁਣ ਕੋਈ ਬੱਸ ਟ੍ਰੇਨ ਤਾਂ ਹੈ ਨਹੀਂ ਵੀ ਜਿਹੜੀ ਸਾਨੂੰ ਮਾਝੇ ਮਾਲਵੇ ਦੁਆਬੇ ਲੈ ਜਾਏਗੀ ਓਬਵੀਅਸਲੀ ਸਾਨੂੰ ਪਲੇਨ 'ਤੇ ਜਹਾਜ਼ 'ਤੇ ਜਾਣਾ ਪਏਗਾ ਅਤੇ ਜਹਾਜ਼ 'ਤੇ ਜਾਣ ਵਾਸਤੇ ਸਾਨੂੰ ਚਾਹੀਦੀਆਂ ਨੇ ਟਿਕਟਾਂ ਅਤੇ ਮੈਨੂੰ ਲੱਗਦਾ ਤੁਹਾਨੂੰ ਦੱਸ ਹੀ ਦੇਵਾਂ ਬਈ ਮਾਝੇ ਮਾਲਵੇ ਦੁਆਬੇ ਜਾਣ ਵਾਸਤੇ ਟਿਕਟਾਂ ਕਿਵੇਂ ਬੁੱਕ ਕਰਾਈਏ ਕਿੱਥੋਂ ਬੁੱਕ ਕਰਾਈਏ ਐਡਵਾਂਸ ਬੁੱਕਟਾਂ ਟਿਕਟਾਂ ਜਿਹੜੀਆਂ ਬੁੱਕ ਹੈਗੀਆਂ ਨੇ ਕਿਵੇਂ ਹੋਣਗੀਆਂ ਅਤੇ ਆਓ ਤੁਹਾਨੂੰ ਦਿਖਾਉਂਦੇ ਹਾਂ ਅਤੇ ਲੈ ਕੇ ਚੱਲਦੇ ਹਾਂ ਜਿੱਥੋਂ ਅਸੀਂ ਬੁੱਕ ਕਰਾਉਣੀਆਂ ਨੇ ਮਾਲਵੇ ਦੀਆਂ ਟਿਕਟਾਂ ਹਾਂਜੀ ਹਾਂਜੀ ਸਾਰੇ ਦਰਸ਼ਕਾਂ ਨੂੰ ਰੀਤ ਮੇਰੀ ਪਿਆਰੀ ਸਤਿ ਸ਼੍ਰੀ ਅਕਾਲ ਸ਼ੈਰੀ ਜੀ ਕਿੱਥੇ ਹੋ ਕੰਮ ਤੇ ਨਹੀਂ ਆਣਾ ਅੱਜ ਸ਼ੋਅ ਨਹੀਂ ਕਰਨਾ ਵੇਟ ਕਰ ਰਹੀ ਹਾਂ ਤੁਹਾਡੀ ਛੁੱਟੀ ਕਰ ਦਿੱਤੀ ਅੱਜ ਤੁਹਾਨੂੰ ਮੈਂ ਸ਼ੋਅ ਕਿਵੇਂ ਕਰਾਂਗੀ ਜੇ ਮੈਂ ਇੰਡੀਆ ਜਾਣਾ ਪਲਾਨ ਕਰ ਰਹੀ ਹਾਂ ਦਰਸ਼ਕਾਂ ਨੂੰ ਇੱਕ ਵਾਰੀ ਦੱਸਦੇ ਹਾਂ ਕਿ ਜੇਕਰ ਉਹ ਆਪ ਪਲਾਨ ਕਰ ਰਹੇ ਆ ਪਤਾ ਰੀਤ ਬੱਚਿਆਂ ਦੇ ਨਾਲ ਨਾ ਟਾਈਮ ਨਹੀਂ ਲੱਗਦਾ ਹੈਗਾ ਸ਼ਾਮੀ ਆਵਾਂ ਸਵੇਰੇ ਆਵਾਂ ਤੇ ਮੈਂ ਕਿਹਾ ਕਿਉਂ ਨਾ ਫਾਰ ਰੌਕਵੇ ਜਿੱਥੇ ਕਿ ਸਹਾਰਾ ਟੂਰ ਐਂਡ ਟਰੈਵਲਸ ਹੈਗਾ ਉੱਥੇ ਤੁਸੀਂ ਆਏ ਸੀ ਯਾਦ ਹੈ ਪੂਰਾ ਯਾਦ ਹੈ ਮੈਨੂੰ ਡਿਸਕਾਊਂਟ ਵੀ ਲਿੱਤਾ ਸੀ ਅਸੀਂ ਆਪਣੇ ਵਿਊਅਰਸ ਤੇ ਕਾਲਰਸ ਵਾਸਤੇ ਬਿਲਕੁਲ ਸੋ ਸਾਰੇ ਦਰਸ਼ਕ ਰੀਤ ਇਸ ਵਕਤ ਤੁਸੀਂ ਉਹਨਾਂ ਦਾ ਫੋਨ ਨੰਬਰ ਜਿਹੜਾ ਉਹ ਵੀ ਤੁਸੀਂ ਦੱਸ ਦਿਓ ਫੋਨ ਨੰਬਰ 855 ਫਲਾਈ ਗੁਰੂ ਇਹਨਾਂ ਦਾ ਫੋਨ ਨੰਬਰ ਹੈਗਾ ਮੈਨੂੰ ਕਿਉਂਕਿ ਤੁਹਾਡੇ ਪ੍ਰੋਗਰਾਮ ਨੂੰ ਵੇਖ ਕੇ ਪਤਾ ਸੀਗਾ ਔਰ ਇੱਕ ਵਾਰੀ ਪਹਿਲੇ ਵੀ ਗੱਲ ਹੋਈ ਸੀਗੀ ਕਿ ਟਿਕਟਾਂ ਜਿਹੜੀਆਂ ਬਹੁਤ ਬਹੁਤ ਜ਼ਰਾ ਜਿਹਾ ਮਾਰਜਨ ਰੱਖ ਕੇ ਟਿਕਟਾਂ ਵੇਚਦੇ ਹੈਗੇ ਵੀ ਬੜਾ ਮੁਸ਼ਕਿਲ ਹੈ ਅੱਜ ਕੱਲ੍ਹ ਬਿਜ਼ਨਸ ਚਲਾਉਣਾ ਪਰ 855 ਫਲਾਈ ਗੁਰੂ ਯਾਨੀ ਕਿ 855 ਅੱਗੇ ਦਰਸ਼ਕ ਸੋਚਦੇ ਹੋਣੇ ਵੀ ਪੂਰਾ ਨੰਬਰ ਕੀ ਹੈ 855-359-4848 ਔਰ ਸਹਾਰਾ ਟੂਰਸ ਐਂਡ ਟਰੈਵਲਸ ਤੇ ਇਸ ਵਕਤ ਮੈਂ ਐਡਵਾਂਸ ਬੁਕਿੰਗ ਕਰਾ ਰਹੀ ਹਾਂ ਤੇ ਇਸ ਕਰਕੇ ਮੈਂ ਸੋਚਿਆ ਕਿ ਚਲੋ ਕਿਉਂ ਨਾ ਗੁਰਲੀਨ ਜੀ ਦੇ ਨਾਲ ਗੱਲਾਂ ਬਾਤਾਂ ਕਰੀਏ ਗੁਰਲੀਨ ਜੀ ਕੀ ਹਾਲ ਹੈ ਠੀਕ ਹੈ ਜੀ ਸਤਿ ਸ਼੍ਰੀ ਅਕਾਲ
सारे थानू इस वक्त लाइव देख रहे ने और जदों तुहाडे नाल मेरी गलबात हुई है मैं बड़ी एक्साइटेड हैगी हां। थोड़ा जिहा तुसी दसो कि जदों बंदा इंटरनेट ते कोई चेक करदा है टिकट ते बड़े सारे ऑप्शन हुंदे आ फिर भी मेरे मन च बिकॉज तुसी बड़े मतलब केयर जिहड़ी सर्विस तुहाडी हैगी आ ਉਹ ਬਹੁਤ ਖਾਸ ਹੈਗੀ ਹੈ ਇਸ ਕਰਕੇ ਮੇਰਾ ਦਿਲ ਕੀਤਾ ਕਿ ਮੈਂ ਆ ਕੇ ਅੱਜ ਆਪਣੇ ਦਰਸ਼ਕਾਂ ਨੂੰ ਵੀ ਵਿਖਾਵਾਂ ਕਿ ਤੁਸੀਂ ਕਿਉਂ ਖਾਸ ਹੈਗੇ ਹੋ ਮੈਂ ਤੁਹਾਡੇ ਤੋਂ ਟਿਕਟ ਕਿਉਂ ਲਵਾਂ ਸਸਤੀ ਹੈਗੀ ਇਸ ਕਰਕੇ ਦੈਟਸ ਅ ਰੀਅਲੀ ਗੁੱਡ ਕੁਐਸਚਨ ਇਸਕੇ ਦੋ ਪੁਆਇੰਟਸ ਹੈਗੇ ਨੇ ਇਹਦੇ ਦੋ ਪੁਆਇੰਟਸ ਹੈਗੇ ਨੇ ਪਹਿਲਾ ਪੁਆਇੰਟ ਕਿ ਤੁਸੀਂ ਇੰਟਰਨੈਟ ਤੇ ਜਾਂਦੇ ਹੋ ਟਿਕਟ ਲੈਂਦੇ ਹੋ ਠੀਕ ਹੈ ਉਹ ਤੁਹਾਡੇ ਲਈ ਕੰਫਰਟ ਹੈਗਾ ਤੁਸੀਂ ਘਰ ਬੈਠੇ ਬੈਠੇ ਟਿਕਟ ਲੈ ਰਹੇ ਹੋ ਰਾਈਟ ਬਟ ਸਾਰਿਆਂ ਲਈ ਇਹ ਕੰਫਰਟ ਨਹੀਂ ਹੈਗਾ ਜਿਵੇਂ ਸਾਡੇ ਬਜ਼ੁਰਗ ਵੱਡੇ ਬਜ਼ੁਰਗ ਨੇ ਉਹਨਾਂ ਨੂੰ ਪਤਾ ਨਹੀਂ ਹੈਗਾ ਕਿਉਂਕਿ ਮੈਨੂੰ ਵੀ ਬਹੁਤ ਜ਼ਿਆਦਾ ਜਿਹੜੇ ਨਾ ਕਹਿੰਦੇ ਸਾਨੂੰ ਈਮੇਲਾਂ ਨਹੀਂ ਆਉਂਦੀਆਂ ਕਰਨੀਆਂ ਤੇ ਉਹ ਵਿਚਾਰੇ ਕੀ ਕਰਨ ਸ਼ੈਰੀ ਜੀ ਇੱਕ ਸਵਾਲ ਮੇਰਾ ਵੀ ਇਸ ਦੇ ਨਾਲ ਪੁੱਛ ਲੈਣਾ ਉਹਨਾਂ ਦਾ ਹੈਗਾ ਕਿ ਉਹਨਾਂ ਨੂੰ ਆਨਲਾਈਨ ਜਾਣਾ ਆਉਂਦਾ ਨਹੀਂ ਹੈ ਸਵਾਲ ਇਹ ਪੁੱਛਣਾ ਇਹਨਾਂ ਨੂੰ ਵੀ ਜਾਣਾ ਆਉਂਦਾ ਨਹੀਂ ਹੈ ਤੇ ਫਿਰ ਸਾਈਟਸ ਹੁੰਦੀਆਂ ਨੇ ਐਕਸਪੀਡੀਆ ਔਰ ਉੱਥੇ ਜਾ ਕੇ ਬੁੱਕ ਨਹੀਂ ਕਰਾ ਸਕਦੇ ਇੱਕ ਸਿੰਪਲ ਨੰਬਰ ਮਿਲਾ ਕੇ ਉਹ ਸਾਡੇ ਕੋਲੋਂ ਟਿਕਟ ਬੁੱਕ ਕਰਾ ਟਿਕਟ ਬੁੱਕ ਕਰਾ ਸਕਦੇ ਨੇ ਦੂਜੀ ਗੱਲ ਇਹ ਹੈ ਕਿ ਜਿਹੜੀ ਇੰਟਰਨੈਟ ਤੇ ਤੁਹਾਡੀ ਤੁਹਾਨੂੰ ਪ੍ਰਾਈਜ਼ ਮਿਲ ਰਹੀ ਹੈ ਤੁਸੀਂ ਉਹਦੇ ਉੱਤੇ ਕੁਛ ਨੈਗੋਸ਼ੀਏਟ ਨਹੀਂ ਕਰ ਸਕਦੇ ਕੁਛ ਘੱਟ ਤੁਹਾਨੂੰ ਟਿਕਟ ਉਹੀ ਪ੍ਰਾਈਜ਼ ਤੇ ਖਰੀਦਣੀ ਪਏਗੀ ਬਿਲਕੁਲ ਠੀਕ ਹੈ ਨਾ ਰੀਤ ਠੀਕ ਕਹਿ ਰਹੇ ਹਾਂ ਨਾ ਕੋਈ ਆਪਸ਼ਨ ਹੀ ਨਹੀਂ ਹੁੰਦੀ ਸਾਡੇ ਕੋਲ ਰਾਈਟ ਬਿਲਕੁਲ ਤੇ ਲੇਕਿਨ ਅਗਰ ਤੁਸੀਂ ਸਾਡੇ ਕੋਲ ਆਓਗੇ ਤੇ ਤੁਹਾਨੂੰ ਅਸੀਂ ਸੁਜੈਸਟ ਕਰਾਂਗੇ ਕਿ ਜਿਵੇਂ ਬਜ਼ੁਰਗ ਨੇ ਜਾਂ ਕੋਈ ਬੱਚੇ ਨੇ ਤੁਸੀਂ ਟਰੈਵਲ ਕਰ ਰਹੇ ਹੋ ਕਿ ਤੁਸੀਂ ਘੱਟ ਲਈ ਓਵਰ ਟਾਈਮ ਨਾਲ ਤੁਹਾਨੂੰ ਕਿਹੜੀ ਅੱਛੀ ਸਰਵਿਸ ਬੈਟਰ ਮਿਲ ਸਕਦੀ ਹੈ ਰਾਈਟ ਤੇ ਤੁਹਾਨੂੰ ਅਸੀਂ ਸੁਜੈਸਟ ਕਰ ਸਕਦੇ ਹਾਂ ਕਿ ਤੁਸੀਂ ਫੈਮਿਲੀ ਨਾਲ ਜਾ ਰਹੇ ਹੋ ਤੁਸੀਂ ਯੂ ਨੋ ਕਿ ਤੁਸੀਂ ਘੱਟ ਤੋਂ ਘੱਟ ਔਰ ਅੱਛੀ ਸਰਵਿਸ ਨਾਲ ਕਿਵੇਂ ਇੰਡੀਆ ਤੇ ਅੰਮ੍ਰਿਤਸਰ ਪਹੁੰਚ ਸਕਦੇ ਹੋ ਠੀਕ ਪਿਆਰੇ ਦਰਸ਼ਕੋ ਇੱਕ ਹੋਰ ਮੈਂ ਗੱਲ ਤੁਹਾਨੂੰ ਕਹਿਣਾ ਚਾਹੁੰਦੀ ਹਾਂ ਕਿ ਕੋਈ ਵੀ ਟੂਰਸ ਐਂਡ ਟਰੈਵਲ ਕੋਈ ਵੀ ਏਜੰਸੀ ਹੁੰਦੀ ਹੈ ਉਹ ਤੁਹਾਨੂੰ ਤੁਹਾਡੇ ਵੀਜ਼ਾ ਬਾਰੇ ਪਾਸਪੋਰਟ ਬਾਰੇ ਜਾਂ ਕੀ ਕਰਨਾ ਚਾਹੀਦਾ ਜਾਂ ਕਿਤੇ ਕਿਤੇ ਜਾਣਾ ਚਾਹੀਦਾ ਜਾਂ ਕਿਹੜੇ ਤਰੀਕੇ ਨਾਲ ਜਾਣਾ ਚਾਹੀਦਾ ਉਹ ਸਲਾਹ ਨਹੀਂ ਦਿੰਦੇ ਕਿ ਮੈਂ ਠੀਕ ਕਹਿ ਰਹੀ ਹਾਂ ਕਿ ਤੁਸੀਂ ਦਿੰਦੇ ਹੋ ਸਲਾਹ ਬਿਲਕੁਲ ਅਸੀਂ ਦਿੰਦੇ ਹਾਂ ਅੱਛਾ ਤੁਸੀਂ ਸਲਾਹ ਨਹੀਂ ਦਿੰਦੇ ਕਿਉਂਕਿ ਜਦੋਂ ਮੇਰੀ ਜਸਵੀਰ ਜੀ ਦੇ ਨਾਲ ਗੱਲ ਹੋ ਰਹੀ ਸੀ ਤੇ ਉਹਨਾਂ ਨੇ ਕਿਹਾ ਸੀ ਕਿ ਲੋਕੀ ਫੋਨ ਕਰਕੇ ਸਾਨੂੰ ਕਹਿੰਦੇ ਆ ਕਿ ਸਾਡਾ ਵੀਜ਼ਾ ਇੱਦਾਂ ਹੋ ਗਿਆ ਸਾਡੀ ਵੀਜ਼ਾ ਦੀ ਇਹ ਕੰਡੀਸ਼ਨ ਹੈਗੀ ਆ ਸੋ ਪਲੀਜ਼ ਕਿਸੇ ਵੀ ਟਰੈਵਲ ਏਜੰਸੀ ਨੂੰ ਤੁਸੀਂ ਆਪਣੀ ਪਰਸਨਲ ਸਲਾਹਾਂ ਦੀ ਬਜਾਏ ਜਾਂ ਤੁਸੀਂ ਇੱਦਾਂ ਕਹੋ ਕਿ ਫਲਾਣੀ ਜਗ੍ਹਾ ਦੀ ਟਿਕਟ ਵੀ ਦੱਸ ਦਿਓ ਉੱਦਾਂ ਦੀ ਦੱਸ ਦਿਓ ਟਿਕਟ ਉਹ ਸਮਾਂ ਇੱਕ ਦੂਜੇ ਦਾ ਜਿਹੜਾ ਬੜਾ ਅਮੁੱਲ ਹੈਗਾ ਇਸ ਕਰਕੇ ਪਲੀਜ਼ ਤੁਸੀਂ ਜਦੋਂ ਵੀ ਕਿਸੇ ਵੀ ਟੂਰ ਐਂਡ ਟਰੈਵਲ ਏਜੰਸੀ ਨੂੰ ਕਾਲ ਕਰਦੇ ਹੈਗੇ ਹੋ ਆਪਣੀ ਗੱਲ ਬਿਲਕੁਲ ਕਲੀਅਰ ਪੁੱਛੋ ਜਿੱਥੇ ਤੁਸੀਂ ਜਾਣਾ ਉਹ ਪੇਪਰ ਤੇ ਲਿਖ ਲਵੋ ਇੱਕ ਦੋ ਚੀਜ਼ਾਂ ਜਿਹੜੀਆਂ ਹੈਗੀਆਂ ਕਿਉਂਕਿ ਸਮਾਂ ਇੰਨਾ ਕੀਮਤੀ ਹੈ ਉਸਦੇ ਚਲਦੇ ਤਾਂ ਹੀ ਕਰਕੇ ਤੇ ਪ੍ਰਾਈਜ਼ ਬਹੁਤ ਘੱਟ ਹੈਗੇ ਆ ਜੀ ਤੇ ਮੈਂ ਇਹਨਾਂ ਦਾ ਇੰਨਾ ਸਮਾਂ ਨਹੀਂ ਗਵਾਉਂਦੀ ਇਹਨਾਂ ਤੋਂ ਹੀ ਪੁੱਛਦੀ ਹਾਂ ਹਾਂਜੀ ਨਹੀਂ ਬਿਲਕੁਲ ਅਸੀਂ ਬਿਲਕੁਲ ਬਿਲਕੁਲ ਵੀਜ਼ਾ ਤੇ ਪ੍ਰੋਪਰ ਪਾਸਪੋਰਟ ਦੀ ਬਿਲਕੁਲ ਇਨਫੋਰਮੇਸ਼ਨ ਨਹੀਂ ਦਿੰਦੇ ਹਾਂ ਠੀਕ ਹੈ ਲੇਕਿਨ ਬਟ ਜਿਹੜਾ ਜੋ ਬੈਸਟ ਹੈਗਾ ਮਤਲਬ ਲਾਈਕ ਤੁਸੀਂ ਜਿੱਥੇ ਵੀ ਜਾਣਾ ਲਾਈਕ ਆਲ ਓਵਰ ਵਰਲਡ ਵਾਈਡ ਅਸੀਂ ਬਿਜ਼ਨਸ ਕਰਦੇ ਹਾਂ ਠੀਕ ਹੈ ਪਰ ਮੈਨੂੰ ਜਸਵੀਰ ਜੀ ਦੱਸ ਰਹੇ ਸੀਗੇ ਕਿ ਫਿਲਹਾਲ US ਤੋਂ ਆਪਾਂ ਜ਼ਿਆਦਾ ਪ੍ਰੈਫਰ ਕਰ ਰਹੇ ਹਾਂ ਕਿ ਜਿਸ ਤਰ੍ਹਾਂ ਦਰਸ਼ਕ ਕਹਿਣ ਵੀ ਅਸੀਂ ਕੈਨੇਡਾ ਬੈਠੇ ਹਾਂ ਅਸੀਂ ਉੱਥੇ ਬੈਠੇ ਉੱਥੇ ਦੀ ਟਿਕਟਾਂ ਨਹੀਂ ਤੁਸੀਂ ਪਹਿਲੇ ਇੱਕ ਵਾਰੀ US ਤੋਂ ਟਿਕਟਾਂ ਜਿਹੜੀਆਂ ਉਹ ਇੰਡੀਆ ਦੀ ਟਰਾਈ ਕਰੋ ਅੱਛਾ ਲੇਟੈਸਟ ਪ੍ਰਾਈਸ ਕੀ ਚੱਲ ਰਿਹਾ ਹੈ ਗੁਰਲੀਨ ਬਹੁਤ ਅੱਛਾ ਪ੍ਰਾਈਸ ਚੱਲ ਰਿਹਾ ਇਸ ਵਾਰੀ ਲੇਟੈਸਟ ਜਿਹੜੇ ਸਪੈਸ਼ਲੀ ਦਿੱਲੀ ਤੇ ਅੰਮ੍ਰਿਤਸਰ ਜਾਣ ਵਾਲੇ ਸਾਡੇ ਵਿਊਅਰਸ ਨੇ ਉਹਨਾਂ ਨੂੰ ਲਾਈਕ ਮੈਂ ਬਹੁਤ ਹੀ ਸਾਰਾ ਜਿਵੇਂ ਏਅਰ ਇੰਡੀਆ ਹੈਗੀ ਹੈ ਉਹ ਅਗਰ ਉਹਨਾਂ ਨੇ ਦਿੱਲੀ ਜਾਣਾ ਹੈ ਤੇ ਉਹ ਉਹਨਾਂ ਦਾ ਪ੍ਰਾਈਸ ਚੱਲ ਰਿਹਾ 1190 ਦਾ ਯਾਨੀ ਕਿ ਤਕਰੀਬਨ 1200 ਦੇ ਕਰੀਬ ਟਿਕਟ ਜਿਹੜੀ ਹੈ ਤੁਹਾਨੂੰ ਡਾਇਰੈਕਟ ਫਲਾਈਟ ਹੈ 14 ਘੰਟੇ ਵਿੱਚ ਤੁਸੀਂ ਦਿੱਲੀ ਠੀਕ ਹੈ ਬਾਕੀ ਐਮੀਰੇਟਸ ਦਾ ਬੜਾ ਅੱਛਾ ਪ੍ਰਾਈਸ ਚੱਲ ਰਿਹਾ ਜਿਹੜਾ ਦਿੱਲੀ ਜਾਂਦੇ ਨੇ ਠੀਕ ਹੈ ਜਿਵੇਂ 1030-40 ਵਿੱਚ ਰੇਂਜ ਆ ਰਹੀ ਹੈ ਤੇ ਆਪਣਾ ਇਤਿਹਾਦ ਏਅਰਵੇਜ਼ ਹੋ ਗਈ ਵਰਜਨ ਐਟਲਾਂਟੇ ਹੋ ਗਈ ਜਿਹੜੀ ਬੜੀ ਅੱਛੀ ਸਰਵਿਸ ਦਿੰਦੇ ਨੇ ਤੇ ਸਿਰਫ 1 ਜਾਂ 2 ਘੰਟੇ ਦਾ ਲੇਓਵਰ ਟਾਈਮ ਹੁੰਦਾ ਤੇ ਇੰਨੀ ਅੱਛੀ ਸਰਵਿਸ ਨਾਲ ਤੁਹਾਨੂੰ ਪਤਾ ਵੀ ਨਹੀਂ ਲੱਗਦਾ ਤੁਸੀਂ ਦਿੱਲੀ ਪਹੁੰਚ ਜਾਂਦੇ ਹੋ ਪਿਆਰੇ ਦਰਸ਼ਕੋ ਇੱਕ ਵਾਰ ਫੋਨ ਨੰਬਰ ਫਿਰ ਨੋਟ ਕਰ ਲਓ 855-359-8558-1-855-359-4878 ਹੁਣੇ ਹੀ ਕਾਲ ਕਰੋ ਔਰ ਕਾਲ ਕਰਨ ਦਾ ਮਤਲਬ ਇਹ ਨਹੀਂ ਕਿ ਤੁਸੀਂ 24 ਘੰਟੇ ਫੋਨ ਫੜ ਕੇ ਤੇ ਹਾਂਜੀ ਟਿਕਟਾਂ ਬਾਰੇ ਦੱਸ ਦਿਓ ਸਾਨੂੰ ਫੋਨ ਕਰਨਾ ਹੈਗਾ ਫੋਨ ਦੇ ਦਫ਼ਤਰ ਦੇ ਕੋਈ ਟਾਈਮਿੰਗ ਹੁੰਦੇ ਆ ਹਰ ਜਗ੍ਹਾ ਹਰ ਮੁਲਕ ਦੇ ਟਾਈਮਿੰਗ ਹੁੰਦੇ ਆ ਤੇ ਸਵੇਰੇ ਮੈਂ ਠੀਕ ਕਹਿ ਰਹੀ ਹਾਂ ਨਾ ਬਿਲਕੁਲ ਜੀ ਬਿਲਕੁਲ ਸਵੇਰੇ 9:30 ਆਫਿਸ ਖੁੱਲਦਾ ਹੈ 9:30 ਤੋਂ ਲੈ ਕੇ ਸ਼ਾਮ ਦੇ 7 ਵਜੇ ਤੱਕ 2 ਘੰਟੇ ਹੋਰ ਤੁਹਾਨੂੰ ਮਿਲ ਗਏ ਚਲੋ 5 ਵਜੇ ਬੰਦ ਨਹੀਂ ਕਰਵਾਉਂਦੇ ਸ਼ਾਮੀ 7 ਵਜੇ ਤੱਕ ਤੁਸੀਂ ਫੋਨ ਕਰ ਸਕਦੇ ਹੋ ਅਮਰੀਕਾ ਤੋਂ
खास तौर ते तुसी किसी भी मुल्क जाना हैगा, फिलहाल ते इंडिया दा जिहड़ा सीजन चल रहा है सारे इंडिया जाण दीआं तैयारियां कर रहे हैं, असीं भी शुरू कर दित्तीआं इंडिया दी तैयारियां। सो बच्चियां दे नाल सारा कुछ एडवांस बुकिंग करा लोगे ते तुहानूं होएगा फायदा, मैं ठीक कह रही हां? बिलकुल जी, ते साडे जिहड़े अगे गेट पंजाबी दे व्यूअर्स ने उहनां लई असीं स्पैशल कुछ कढ़िआ है, जिवें एयर इंडिया दी टिकट 1190 दी है या इतिहाद दी 1030 दी हैगी है, ओह असी स्पेशल प्राइस दवांगे उहनां नूं, इह साडी गरंटी है, लाइक 1070 तक असी उहनां नूं प्राइस दवांगे, 1170 तक, ते इतिहाद दा असी दवांगे 1000 तक। प्यारे दर्शको, हांजी, इह स्पेशल गेट पंजाबी दे दर्शकां दे लई असी इकट्ठे बोलदे ने आ, इह सारे गेट पंजाबी दे दर्शक होर भी जिहड़े टीवी चैनल दे दर्शक हैगे उहनां नूं वी मेरे कोल जो भी गट पे गेट पंजाबी दा नाम लेके आणगे उहनां नूं असी स्पेशल डिस्काउंट देवांगे। बिलकुल प्यारे दर्शको, एक गल हैगी है, जदों सहारा टूर्स एंड ट्रैवल्स ते जो करता तरता हैगे आ जसवीर जी, उहनां दे नाल गलबात हो रही सी, बहुत कुछ जानन नूं अंदर दी गल इह समझ दे विच आंदी है कि असी लोकी अपना माइंड सैट कर लैने आ वी टिकटां, ओह टिकट तां सस्ती मिल रही है, ओह टिकट महंगी मिल रही है ना, रीत सानूं हुंदा है ना कि फलानी जगह तों टिकट किन्नी सस्ती मिल रही है, पर जे सिर्फ मात्र $10 दा तुसी मार्जिन रख के एक सिर्फ सर्विस ते जोर देंदे, और सर्विस ते जोर देने का वजह यही हैगी है अज असी भी तां पहुंचे हां इस करके क्योंकि इन्हां दा प्यार सानू खिंच लिया है, और एक बिल्कुल ट्रांसपेरेंट होके आर पार असी वेख सकते हैं कि जो टिकट सानू इथों मिली है वह टिकट का प्राइस जिहड़ा बहुत वधिया हैगा। सो वी एक्चुअली मीन चीप, असी एक्चुअली साडा हैगा मोटिव हैगा कि चीप टिकट्स जिहड़ी हैगी स्पेशली इंडिया लई असी अपने बहुत चीप टिकट है, सानू डेफिनेटली कोई बीट नहीं कर सकता साडे। अच्छा गुरलीन जी, जे इंडिया जान दा तुहानू मौका मिले ते केड़ी जगह तुसी जाओ? मैं ते मेनू तो अपना पंजाब ही सब तो प्यारा है, सब तो पहले मैं अमृतसर दरबार साहिब दर्शन करन जावांगी, ते दैट विल बी माय फर्स्ट प्रेफरेंस। सो गुरलीन, भज के पहुंचना हैगा प्रोग्राम 2:30 बजे, फिर करना हैगा दर्शकां दे नाल, और अज घरेलू नुक्ते हैगे आ रीत ते मैं हुण आ जावां स्टूडियो, सुना सुना जिहा लग रिहा स्टूडियो, छेती पहुंचो। बहुत बहुत शुक्रिया रीत, गुड लक फॉर योर शो, कीप शाइनिंग, ते फिर मिलदे हां जी सारे दर्शकां नूं सांझ दिलां दी दे विच, सत श्री अकाल, थैंक यू, सत श्री अकाल जी। लो जी, ए सी शहरी जी पहुंचे जी सहारा टूर्स एंड ट्रैवल्स दे विच, एक गल मैं जिहड़ी तुहानू दसना चाहनी हां उह ए हैगी वी असीं किन्नी सारी शॉपिंग कर लैंदे हां, किन्ना कुछ कर लैंदे हां, ते टिकट दे विच असीं पैसे बचाउण दी सोचदे हां बई 14-16 घंटे दा सफ़र जे असीं कंफर्टेबली नहीं करांगे ते फिर इन्ने सारे गिफ्ट्स लै के जाण दा की फायदा, बई जे असीं आप ही उत्थे थके टुटे पहुंचांगे, इन्ने टाइम बाद जाना हुंदा। पर इस दे नाल ही अज असीं गल कीती हैगी है मालवे, ते मैनूं पता है तुहानू बहुत कुछ याद आया, असीं वी तुहानू जिन्ना हो सकिया दसण दी कोशिश कीती, इसदे नाल इह वी दस्सिया वी मालवे तुसीं पहुंचना किवें हैगा। कॉल्स अजे भी आ रही ने पर मैं कॉल्स लैनी हाँ, पर जिहड़ा समा हैगा वह मैनू बिल्कुल भी इजाजत नहीं देंदा, पर इस दे नाल नाल हुण असीं गल करांगे अगले बुधवार माझे ते, जी हाँ माझे ते। सो असी कीता दुआबा, असी कीता मालवा, अगले बुधवार करांगे माझे से, माझे जिले ते, तो सारे माझे वाले तैयार हो जाओ, तुसीं साडे नाल की सांझा करना है। मैं एक छोटी जी कॉल लैनी हाँ अखीरली। हैलो, हैलो, सत श्री अकाल जी। हां जी बेटा रीत जी, सत श्री अकाल, आज मेरा फोन नंबर हो रहे थे इस करके तुसी पहचान भी नहीं सके। मैं आवाज तो ते पहचान लिया। आवाज तो पहचान लिया। हां जी गल नंबर चेंज कर रहे हो, हुन तक टाइम ही हो गया है, हां जी हुन तक शहरी दा आन वाला है। हां जी बेटा, शहरी नु मेरा दस देना भी मैं इंदे ते इस नंबर ते आज कॉल करूंगा, मेरा ऑलरेडी फोन अत्तों डिग गया तो खराब हो गया। ठीक है जी, ठीक है। ते बेटा मैं दस सिर्फ इना ही दसना सी ਪੀ ਆਪਣੀ ਇਹ ਜਿਹੜੀ ਮਾਲਵੇ ਦੀ ਧਰਤੀ ਹੈ, ਸਭ ਤੋਂ ਵੱਡਾ ਤੇ ਹੈ ਵੀ ਗੁਰੂ ਦਸਵੇਂ ਪਾਤਸ਼ਾਹ ਨੇ ਉੱਥੇ ਆਪਣਾ 40 ਮੁਕਤਿਆਂ ਨੂੰ ਉਹ ਜਿਹੜਾ ਉਹਨਾਂ ਬਦਾਵਾ ਲਿਖ ਕੇ ਦਿੱਤਾ ਸੀ, ਉਹ ਮੁਕਤੀ ਦਾ ਕਾਗਜ਼ ਪਾ ਰਿਹਾ, ਉਹ ਬਦਾਵੇ ਨੂੰ ਮਤੇ ਉੱਥੇ ਫਿਨਿਸ਼ ਕੀਤਾ, ਔਰ ਆਪਦਾ ਜਿਹੜਾ ਕਮਰ ਕੱਸਾ ਜੰਗ ਵਾਲਾ ਸੀ, ਮਤੇ ਜੰਗ ਜੋ ਦੁਆਲਾ ਉੱਥੇ ਉਸ ਗੱਲ ਨੂੰ ਵੀ ਨਾ ਕੀਤੀ ਵੈ ਤੋਂ ਪਿੱਛੇ ਜੰਗ ਨਹੀਂ ਕਰਨਾ। ਉਸ ਤੋਂ ਬਾਅਦ ਗੁਰੂ ਕੀ ਕਾਂਸ਼ੀ ਗਏ ਜਿਹਨੂੰ ਅੱਜ ਸਾਬੋ ਕੀ ਤਲਵੰਡੀ ਸਾਹਿਬ ਕਹਿੰਦੇ ਨੇ, ਤਾਂ ਮਹਾਰਾਜ ਨੇ ਉੱਥੇ ਕਈ ਹਦਾਰ ਕੀਤੇ, ਤੇ ਈਵਨ ਜਿਹੜਾ ਹੁਣ ਤਾਂ ਸ਼ਾਇਦ 84 ਜਾਂ ਆਪਣਾ ਨਸ਼ਟੀ ਹੋ ਗਿਆ ਹੋਵੇਗਾ, ਹੱਥ ਲਿਖਤ ਜਿਹੜਾ ਆਦਿ ਗੁਰੂ ਗ੍ਰੰਥ ਸਾਹਿਬ ਸੀ ਉਹ ਮਹਾਰਾਜ ਸੱਚੇ ਪਾਤਸ਼ਾਹ ਨੇ ਉਸ ਜਗ੍ਹਾ ਤੇ ਲਿਖਾਈਆਂ, ਤੇ ਉਹਨਾਂ ਨੇ ਵਰ ਦਿੱਤਾ ਵੀ ਅੱਜ ਵੀ ਉੱਥੇ ਜਿਹੜਾ ਉਦੋਂ ਪੁਰਾਣੇ ਜ਼ਮਾਨੇ ਚ ਕਾਨੇ ਦੀਆਂ
ਕਲਮਾ ਘੜ ਕੇ ਤੇ ਲਿਖਤ ਕਰਦੇ ਸੀ ਸੋ ਸਾਈ ਦੁਆਤ ਤੇ ਉਹ ਕਲਮਾ ਹਾਂਜੀ ਉਹ ਵੀ ਸਨ ਉੱਥੇ ਤੇ ਉਹਦੇ ਨਾਲ ਅੱਗੇ ਲਿਖਤ ਕਰਦੇ ਸੀ ਫਿਰ ਮਹਾਰਾਜ ਨੇ ਉੱਥੇ ਇੱਕ ਸ਼ੀਸ਼ਾ ਜੀ ਦੇ ਵਿੱਚ ਉਹ ਪੱਗ ਬੰਨ੍ਹਣ ਲੱਗਿਆ ਉਹਨੇ ਸ਼ੀਸ਼ਾ ਅੱਗੇ ਕੀਤਾ ਚਲੋ ਉਹ ਜੀ ਟੇਢਾ ਹੋ ਗਿਆ ਥੋੜਾ ਜਿਹਾ ਤੇ ਮਹਾਰਾਜ ਨੇ ਉੱਥੇ ਵਰ ਦਿੱਤਾ ਸੀ ਵੀ ਇੱਥੇ ਵਿੰਗਿਆਂ ਦੇ ਵੀ ਸਿੱਧੇ ਹੁੰਦੇ ਹੋਣਗੇ ਕਈ ਆਦਮੀ ਉੱਥੇ ਜਿਨ੍ਹਾਂ ਨੂੰ ਲਕਬਾ ਹੋ ਜਾਂਦਾ ਮੂੰਹ ਵਿੰਗਾ ਹੋ ਜਾਂਦਾ ਅੰਕਲ ਜੀ ਹੋਲਡ ਕਰਿਓ ਇੱਕ ਸੈਕਿੰਡ ਹੋਲਡ ਕਰਿਓ लो जी हुण मेरे को बिल्कुल भी समा नहीं रह गया अखीर दे विच करांगे दुख सुख सांझे मनावांगे खुशियां बेहिसाबी रोज वेखो एक तो कैट पंजाबी सत श्री अकाल